वो कहते हैं ना कि तेरे दरबार की सखावत की क्या अदा बताऊं। मैंने किसी को देते नहीं देखा मगर झोली भरी देखी। क्योंकि ਉਹ ਦਿੰਦਾ ਤਾਂ ਢੇਰੋਂ ਦੇ ਢੇਰ ਦਿੰਦਾ, ਪਰ ਜਦੋਂ ਉਹ ਲੈਂਦਾ ਤਾਂ ਚਮੜੀ ਉਧੇੜ ਲੈਂਦਾ। ਸਾਈਂ ਜੀ ਇਹ ਸੁਣਿਆ ਕਰਦੇ ਸੀ, ਇਹ ਕਹਿੰਦੇ ਹੁੰਦੇ। ਪਰ ਇਹ ਫਕੀਰਾਂ ਦੀ ਗੱਲ ਜਿਹੜੀ ਹੁੰਦੀ ਹੈ ਉਹ ਸੱਚ ਹੁੰਦੀ ਹੈ। ਫਕੀਰ ਲੋਕ ਕਹਿੰਦੇ ਉਹਦੀ ਜਿਹੜੀ ਲਾਠੀ ਹੈ ਨਾ, ਉਹਦੀ ਆਵਾਜ਼ ਨਹੀਂ ਹੁੰਦੀ। ਬਾਬਾ ਜੀ ਜ਼ਰਾ ਗੌਰ ਕਰਨਾ, ਉਹਦੀ ਲਾਠੀ ਦੀ ਆਵਾਜ਼ ਨਹੀਂ ਹੁੰਦੀ। ਕਈ ਵਾਰ ਬੰਦਾ ਤਕੱਬਰ ਕਰਦਾ ਹੈ ਜੋ ਉਹਦੇ ਕੋਲ ਹੁੰਦਾ ਹੈ ਨਾ, ਕਈ ਵਾਰ ਉਹਨੂੰ ਲੱਗਦਾ ਪਤਾ ਨਹੀਂ ਇਹ ਮੇਰੀ ਮਿਹਨਤ ਦਾ ਹੀ ਇਕੱਲਾ ਨਤੀਜਾ ਹੈ, ਰੱਬ ਦੀ ਇਹਦੇ ਵਿੱਚ ਕੀ ਲੈਣੀ ਦੇਣੀ ਹੈ। ਜ਼ਰਾ ਗੌਰ ਕਰਨਾ, ਐਸਾ ਵੀ ਕਈ ਵਾਰੀ ਵਕਤ ਆ ਜਾਂਦਾ ਹੈ ਵੀ ਜੋ ਕਮਾਇਆ ਮੈਂ ਕਮਾਇਆ, ਆਪਣੇ ਦਿਮਾਗ ਨਾਲ ਕਮਾਇਆ, ਆਪਣੀ ਕਰਨੀ ਨਾਲ ਕਮਾਇਆ, ਮੈਨੂੰ ਰੱਬ ਨੇ ਕੀ ਦਿੱਤਾ, ਉਹਦਾ ਕੀ ਲੈਣਾ ਦੇਣਾ ਹੋਇਆ ਇਹਦੇ 'ਚ। ਬੰਦੇ 'ਚ ਹੰਕਾਰ ਆ ਜਾਂਦਾ ਕਈ ਵਾਰੀ ਬਾਬਾ ਜੀ ਐਸਾ। ਔਰ ਤਕੱਬਰ ਜਿਹੜਾ ਹੈ, ਅਹੰਕਾਰ ਜਿਹੜਾ ਹੈ, ਉਹ ਅੰਤ ਵੱਲ ਲੈ ਜਾਂਦਾ ਵੱਡੇ ਵੱਡੇ ਲੋਕਾਂ ਨੂੰ ਬਾਬਾ ਜੀ। ਸੋ ਅੱਜ ਬਗਦਾਦ ਸ਼ਹਿਰ ਦੀਆਂ ਗਲੀਆਂ ਦੀ ਗੱਲ ਹੈ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਬਗਦਾਦ ਸ਼ਹਿਰ ਵਿੱਚ ਇੱਕ ਅਮੀਰ ਤਾਜਰ ਰਹਿੰਦਾ ਸੀ, ਯਾਨੀ ਵਪਾਰੀ ਰਹਿੰਦਾ ਸੀ, ਜਿਹਦਾ ਨਾਮ ਸੀ ਰਹਿਮਾਨ। ਕਹਾਣੀ ਹੈ, ਜ਼ਰਾ ਗੌਰ ਨਾਲ ਸੁਣਨਾ ਬਾਬਾ ਜੀ। ਉਹਨਾਂ ਗਲੀਆਂ ਦੀ ਜਿੱਥੇ ਹਜ਼ੂਰ ਗੌਸੇ ਆਜ਼ਮ ਸਰਕਾਰ ਦਾ ਦੇ ਨਾਮ ਨਾਲ ਜਿਸ ਨੂੰ ਜਾਣਿਆ ਜਾਂਦਾ ਹੈ, ਉਸ ਮਹਾਨ ਸੰਤ ਉਹ ਫਕੀਰਾਂ ਦੇ ਨਾਮ ਨਾਲ। ਸੋ ਰਹਿਮਾਨ ਜਿਹੜਾ ਸੀ ਬੜਾ ਦੌਲਤਮੰਦ ਸੀ, ਪਰ ਉਹਦਾ ਦਿਲ ਜਿਹੜਾ ਸੀ ਨਾ ਬਾਬਾ ਜੀ, ਬੜਾ ਸਖਤ, ਸੰਗੇ ਮਰਮਰ ਦੇ ਪੱਥਰ ਵਾਂਗੂ ਸਖਤ। ਗਰੀਬਾਂ ਨੂੰ ਦੇਖ ਕੇ ਇਹਨਾਂ ਨੂੰ ਖਿੱਚ ਚੜ੍ਹਦੀ, ਮੂੰਹ ਮੋੜ ਦੇਣਾ। ਰੱਬ ਤੋਂ ਤਾਂ ਦੂਰ ਦੀ ਗੱਲ ਹੀ ਹੈ, ਲੋਕਾਂ ਉਤੇ ਜਿਹੜਾ ਹੈ ਉਹ ਬੇਰਹਿਮ ਸੀ, ਜ਼ੁਲਮ ਕਰਦਾ। ਲੋਕ ਉਸ ਦੀ ਬੇਰਹਿਮੀ ਤੋਂ ਡਰਦੇ ਸਨ। ਰਹਿਮਾਨ ਕੋਲ ਕਹਿੰਦੇ ਆ ਕਿ ਸੋਨੇ ਦੇ ਸਿੱਕਿਆਂ ਦੀਆਂ ਭਰੀਆਂ ਸੰਦੂਕਾਂ ਸਨ ਉਸ ਜ਼ਮਾਨੇ। ਉਸ ਦੀਆਂ ਦੁਕਾਨਾਂ ਪੂਰੇ ਸ਼ਹਿਰ ਵਿੱਚ ਫੈਲੀਆਂ ਹੋਈਆਂ। ਉਹ ਹਰ ਰੋਜ਼ ਆਪਣੇ ਖਜ਼ਾਨੇ ਨੂੰ ਗਿਣਦਾ ਤੇ ਖੁਸ਼ ਹੁੰਦਾ ਸੀ। ਔਰ ਖਜ਼ਾਨਾ ਉਹਦਾ ਪੂਰਾ ਕਦੇ ਉਹਨੂੰ ਗਿਣਿਆ ਵੀ ਨਹੀਂ ਗਿਆ, ਇੰਨੀ ਦੌਲਤ ਸੀ ਉਹਦੇ ਕੋਲ ਬਾਬਾ। ਉਹਦਾ ਮੰਨਣਾ ਸੀ ਕਿ ਦੌਲਤ ਹੀ ਸਭ ਕੁਝ ਹੈ। ਰੱਬ ਤੇ ਐਵੇਂ ਯਕੀਨ ਕਰੀ ਜਾਣਾ ਲੋਕਾਂ ਨੇ, ਉਹ ਫਜ਼ੂਲ ਹੈ। ਰੱਬ ਕੀ ਹੁੰਦਾ? ਰੱਬ ਕੁਛ ਵੀ ਨਹੀਂ ਕਹਿੰਦਾ। ਜ਼ਰਾ ਗੌਰ ਕਰਨਾ। ਉਹ ਕਹਿੰਦਾ ਸੀ ਕਿ ਮੇਰੀ ਮਿਹਨਤ ਨੇ ਮੈਨੂੰ ਅਮੀਰ ਬਣਾਇਆ। ਜਿਹੜਾ ਇਹ ਕਹਿਣ ਲੱਗ ਪਵੇ ਮੇਰੀ ਮਿਹਨਤ ਨੇ ਮੈਨੂੰ ਅਮੀਰ ਬਣਾਇਆ, ਉਹ ਕੌਣ ਹੁੰਦਾ ਦੇਣ ਵਾਲਾ? ਬਾਬਾ ਜੀ ਉਹ ਫਿਰ ਅੱਗੇ ਅੱਗੇ ਥੋੜ੍ਹਾ ਜਿਹਾ ਰੰਗ ਐਸਾ ਹੋ ਜਾਂਦਾ। ਜ਼ਰਾ ਗੌਰ ਕਰਨਾ। ਸ਼ਹਿਰ ਵਿੱਚ ਨਾ ਇੱਕ ਬੀਬੀ ਰਹਿੰਦੀ ਸੀ, ਬੜੀ ਗਰੀਬ ਸੀ ਵਿਚਾਰੀ। ਉਹਦਾ ਕੋਈ ਅੱਗੇ ਪਿੱਛੇ ਹੈ ਵੀ ਨਹੀਂ ਸੀ, ਘਰ ਵਾਲਾ ਵੀ ਨਹੀਂ, ਮਾਂ ਬਾਪ ਵੀ ਨਹੀਂ, ਕੋਈ ਵੀ ਨਹੀਂ। ਪਰ ਉਹਦੇ 3 ਛੋਟੇ ਬੱਚੇ ਸਨ, ਉਹ ਰਹਿ ਗਏ। ਰੱਬ ਦੀ ਕੈਸੇ ਕਰਨੀ ਹੋਈ, ਜ਼ਰਾ ਗੌਰ ਕਰਨਾ। ਸੋ ਭੁੱਖ ਤੋਂ ਬਿਲਬਲਾਉਂਦੇ। ਹੁਣ ਜਿਹੜੀ ਇਹ ਸਮਾਜ ਚਾਹੇ ਜਿੰਨਾ ਮਰਜ਼ੀ ਅੱਗੇ ਵੱਧ ਜਾਵੇ, ਇਹ ਗੱਲ ਜਰਾ ਯਾਦ ਰੱਖਣਾ। ਦੁਨੀਆ ਚਾਹੇ ਚੰਦ 'ਤੇ ਪਹੁੰਚ ਜਾਵੇ, ਪਰ ਅੱਜ ਵੀ ਜੇ ਇਕੱਲੀ ਔਰਤ ਹੋਵੇ, ਇਹ ਗੱਲ ਸੱਚਾਈ ਹੈ। ਵੈਸੇ ਤਾਂ ਔਰਤ ਨੇ ਮੱਲਾਂ ਮਾਰੀਆਂ ਤਾਂ ਬਹੁਤ ਦੂਰ ਦੂਰ ਤੱਕ ਪਹੁੰਚੇ, ਪਰ ਅੱਜ ਵੀ ਇਸ ਦੁਨੀਆ ਦੇ ਵਿੱਚ ਜਿਹੜਾ ਹੈ ਇਕੱਲੇ ਰਹਿਣਾ, ਕਿਉਂਕਿ ਦੁਨੀਆ ਦੇ ਵਿੱਚ ਬੰਦਾ ਬਹੁਤ ਘੱਟ ਹੈ ਬਾਬਾ ਜੀ। ਫਕੀਰ ਲੋਕ ਕੀ ਕਹਿੰਦੇ ਬੰਦਗੀ ਦੇ ਨਾਲ ਹੀ ਬੰਦਾ ਬੰਦਗੀ ਦੇ ਨਾਲ ਹੀ ਬੰਦਾ ਹੈ। ਬੰਦਗੀ ਤੋਂ ਬਿਨਾਂ ਬੰਦਾ ਗੰਦਾ ਹੈ। ਪਹਿਰਾਵੇ ਬਦਲਣ ਨਾਲ ਗੱਲ ਨਹੀਂ ਬਣਨੀ, ਦਿਲ ਨੂੰ ਬਦਲਣਾ ਤਾਂ ਔਖਾ ਹੁੰਦਾ ਨਾ ਜ਼ਿੰਦਗੀ ਨੂੰ ਜੀਣਾ। ਉਹੀ ਹਾਲਾਤ ਸੀ ਉਹਦੇ ਬੀਬੀ ਦੇ। ਉਹਦੇ 3 ਛੋਟੇ ਬੱਚੇ ਸਨ ਜੋ ਭੁੱਖ ਤੋਂ ਬੜੇ ਬਿਲਬਲਾਉਂਦੇ ਰਹਿੰਦੇ। ਉਹ ਰੋਜ਼ ਮਜ਼ਦੂਰੀ ਕਰਦੀ, ਪਰ ਭਰ ਪੇਟ ਕਿੱਥੇ ਰੋਟੀ ਮਿਲਦੀ ਬਾਬਾ ਜੀ। ਲੋਕੀ ਵੀ ਐਸੇ ਸੀ, ਉਸ ਜ਼ਮਾਨਿਆਂ ਦੀ ਗੱਲ ਹੈ। ਉਦੋਂ ਲੋਕਾਂ ਨੂੰ ਗੁਲਾਮ ਰੱਖਿਆ ਜਾਂਦਾ ਸੀ। ਜ਼ਰਾ ਗੌਰ ਕਰਨਾ ਇਸ ਗੱਲ 'ਤੇ। ਉਸ ਵੇਲੇ ਦੀ ਗੱਲ। ਇੱਕ ਦਿਨ ਕੀ ਹੋਇਆ, ਉਸਨੇ ਨਾ ਹਿੰਮਤ ਕਰਕੇ ਰਹਿਮਾਨ ਦੇ ਦਰਵਾਜ਼ੇ 'ਤੇ ਦਸਤਕ ਦਿੱਤੀ। ਉਹਨੇ ਆਪਣੀ ਬਿਮਾਰੀ ਬਾਰੇ ਦੱਸਿਆ, ਆਪਣੇ ਬੱਚਿਆਂ ਦੀ ਭੁੱਖ ਦਾ ਜ਼ਿਕਰ ਕੀਤਾ। ਵੀ ਕਹਿੰਦੇ ਵੀ ਉਹ ਰੱਬ ਜਿਹੜਾ ਹੈ, ਸ਼ਿਵਜੀ ਮਹਾਰਾਜ ਜਿਹੜੇ ਆ, ਸ਼ਿਵਜੀ ਮਹਾਰਾਜ ਨੇ ਵੀ ਦੇਖੋ ਫਰਮਾਇਆ ਹੈ ਇਹ ਗੱਲ, ਭੋਲੇਨਾਥ ਮਹਾਰਾਜ ਨੇ ਵੀ, ਕਿ ਜੇ ਤੁਹਾਨੂੰ ਦੌਲਤ ਮਿਲੀ ਹੈ ਉਹਦੇ ਵਿੱਚੋਂ ਕੁਛ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਪਰ ਇਹ ਵੀ ਬੜਾ ਗੌਰ ਹੈ ਕਿ ਅੱਜ ਕੱਲ੍ਹ ਵਕਤ ਐਸਾ ਕਿ ਮਦਦ ਵੀ ਐਸੇ ਦੀ ਨਾ ਕਰ ਦਿਓ ਕਿ ਉਹ ਕੁਝ ਗਲਤ ਹੀ ਕਰ ਦੇਵੇ। ਇਹ ਵੀ ਬੜੀ ਵੱਡੀ ਗੱਲ ਹੈ। ਬਾਕੀ ਬੰਦਾ ਆਪਣੇ ਮਨ ਨਾਲ ਤਾਂ ਜੋ ਮਰਜ਼ੀ ਕਰੇ, ਕਿਉਂਕਿ ਕਲਯੁਗ ਹੈ। ਉਹ ਕਹਿੰਦੇ ਕਲਯੁਗ ਦੇ ਵਿੱਚ ਜੇ ਤੁਸੀਂ ਕਿਸੇ ਦੀ ਦਿਲ ਤੋਂ ਚਾਹਿਆ ਵੀ ਦਾ ਭਲਾ ਹੋ ਜਾਵੇ, ਉਹਦੇ ਤੋਂ ਵਾਪਸ ਕੁਛ ਨਹੀਂ, ਤੁਹਾਡਾ ਨੁਕਸਾਨ ਹੀ ਕਰੇਗਾ। ਇਹ ਵੀ ਹੈ ਬਾਬਾ ਜੀ। ਪਰ ਉਹਨਾਂ ਨੇ ਜੋ ਫਰਮਾਇਆ, ਜੋ ਸਾਫ਼ ਦਿਲ ਨਾਲ ਕਰਦਾ ਹੈ, ਜੇ ਕਿਸੇ ਦੀ ਮਦਦ ਤਾਂ ਉਹ ਬੰਨੇ ਲੱਗ ਜਾਂਦਾ ਹੈ। ਪਰ ਹੁਣ ਉਹ ਗਈ, ਕਹਿੰਦੇ ਰੱਬ ਨੇ ਕਿਹਾ ਹੈ, ਉਸ ਸੋਹਣੇ ਖੁਦਾ ਨੇ ਵੀ ਫਰਮਾਇਆ ਹੈ, ਪਰਮਾਤਮਾ ਨੇ, ਕਿ ਜੇ ਤੂੰ ਦੌਲਤਮੰਦ ਹੈ ਤਾਂ ਵਿੱਚ ਥੋੜ੍ਹਾ ਬਹੁਤਾ ਜਿਹੜਾ ਹੈ ਉਹ ਉਹਨਾਂ ਦੀ ਵੀ ਮਦਦ ਕਰ। ਮਦਦਗਾਰ ਲੋਕਾਂ ਦੀ ਜਿਹੜੀ ਹੈ ਉਹ ਮਦਦ ਕਰ, ਇਹਨਾਂ ਨੂੰ ਲੋੜ ਹੈ ਤੇਰੀ ਮਦਦ। ਸੋ
ਹੁਣ ਉਹ ਗਈ, ਰਹਿਮਾਨ ਦੇ ਦਰਵਾਜ਼ੇ ਦਸਤਕ ਦਿੱਤੀ। ਉਹਨੇ ਆਪਣੀ ਬਿਮਾਰੀ ਬਾਰੇ ਦੱਸਿਆ, ਬੱਚਿਆਂ ਦੀ ਭੁੱਖ ਦਾ ਜ਼ਿਕਰ ਕੀਤਾ। ਰਹਿਮਾਨ ਨੇ ਉਸ ਬੀਬੀ ਨੂੰ ਦੇਖਿਆ ਤਾਂ ਹਰਾਕਤ ਨਾਲ ਹੱਸ ਪਿਆ, ਹਕਾਰਤ ਨਾਲ ਹੱਸ ਪਿਆ। ਉਹ ਕਹਿਣ ਲੱਗਾ, ਕਹਿੰਦਾ ਮੈਂ ਆਪਣੀ ਦੌਲਤ ਭਿਖਾਰੀਆਂ ਨੂੰ ਦੇਣ ਲਈ ਥੋੜ੍ਹੀ ਰੱਖੀ ਹੈ, ਜਾਂ ਤੁਰਦੀ ਹੋ ਤੂੰ, ਜਾ ਕੇ ਮਿਹਨਤ ਕਰ, ਮਿਹਨਤ ਨਾਲ ਮਿਲਣਾ ਸਾਰਾ ਕੁਝ, ਤਾਂ ਇੱਥੇ ਕੋਈ ਨਹੀਂ ਮਿਲਣਾ। ਉਹ ਬੀਬੀ ਜੀ ਨੇ ਇਲਤਜਾ ਕੀਤੀ, ਪਰ ਉਹ ਨਾ ਪਸੀਜਿਆ। ਬਾਬਾ ਜੀ ਉਹਦਾ ਦਿਲ ਨਾ ਪਸੀਜੇ, ਪੱਥਰ ਦੇ ਲਈ। ਉਹਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਇਹਨੂੰ ਬਾਹਰ ਕੱਢ ਦਿਓ। ਬੀਬੀ ਨੇ ਜਿਹੜਾ ਹੈ, ਬੀਬੀ ਨੂੰ ਧੱਕੇ ਦੇ ਕੇ ਬਾਹਰ ਕੱਢ ਦਿੱਤਾ ਗਿਆ। ਉਹ ਰੋਂਦੀ ਹੋਈ ਜਿਹੜੀ ਹੈ ਆਪਣੇ ਘਰ ਵੱਲ ਨੂੰ ਤੁਰ ਪਈ। ਘਰ ਜਾਂਦੇ ਜਿੱਦਾਂ ਨਾ ਉਹ ਰੱਬ ਦੇ ਅੱਗੇ ਰੋਂਦੀ ਹੈ, ਕੁਰਲਾਉਂਦੀ ਹੈ, ਰੱਬ ਨੂੰ ਫਰਿਆਦ ਕਰਦੀ। ਉਹਦੀਆਂ ਅੱਖਾਂ ਵਿੱਚ ਅਥਰੂਆਂ ਦੀਆਂ ਨਦੀਆਂ ਵਹਿ ਰਹੀਆਂ ਸਨ। ਉਹਨੇ ਕਿਹਾ, ਉਹ ਮੇਰੇ ਰੱਬਾ, ਮੇਰੇ ਬੱਚੇ ਭੁੱਖੇ ਨੇ, ਮੇਰੀ ਮਦਦ ਅਤਾ ਫਰਮਾ। ਤਾਂ ਉਸ ਵੇਲੇ ਨਾ ਇੱਕ ਸੂਫੀ ਫਕੀਰ ਲੋਕ, ਦਰਵੇਸ਼ ਲੋਕ, ਸੰਤ ਲੋਕ ਉੱਥੋਂ ਗੁਜ਼ਰ ਰਹੇ ਸਨ। ਉਹਨਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੇ ਉਹਨੂੰ ਤਸੱਲੀ ਦਿੱਤੀ ਤੇ ਕੁਝ ਰੋਟੀਆਂ ਦਿੱਤੀਆਂ, ਕੁਝ ਰੋਟੀਆਂ ਦਿੱਤੀਆਂ। ਉਹਨਾਂ ਨੇ ਪੁੱਛਿਆ, ਵੀ ਪੁੱਤਰ ਤੂੰ ਇੰਨੀ ਪਰੇਸ਼ਾਨ ਕਿਉਂ ਹੈ? ਉਸਨੇ ਰਹਿਮਾਨ ਦੀ ਜਿਹੜੀ ਬੇਰਹਿਮੀ ਦਾ ਪੂਰਾ ਵਾਕਿਆ ਸੁਣਾਇਆ। ਉਹ ਕਹਿੰਦਾ, ਇੱਕ ਤਾਂ ਉਹਨੇ ਸਾਡੇ ਜਿਹੜਾ ਹੈ ਘਰ ਦੇ ਜ਼ਮੀਨਾਂ ਮੇਰੀਆਂ ਹਥਿਆ ਲਈਆਂ ਸਾਰੀਆਂ, ਔਰ ਕਹਿੰਦੇ ਨੇ ਕਿ ਬੱਚਿਆਂ ਦੇ ਉੱਤੇ ਵੀ ਜਿਹੜਾ ਹੈ, ਜਿਹੜੇ ਉੱਥੇ ਦੇ ਲੋਕ ਸਨ ਉਹਨਾਂ 'ਤੇ ਜ਼ੁਲਮ ਹੁੰਦਾ ਸੀ। ਔਰ ਉਹਨੇ ਜਿਹੜਾ ਹੈ ਰਹਿਮਾਨ ਨੇ ਉਸ ਬੀਬੀ ਦੇ ਜਿਹੜੀਆਂ ਜ਼ਮੀਨਾਂ ਸੀ ਉਹ ਹਥਿਆ ਲਈਆਂ ਸੀ, ਔਰ ਉੱਥੇ ਦੇ ਲੋਕਾਂ ਦੀਆਂ ਉਹ ਜ਼ਮੀਨਾਂ ਵੀ ਹਥਿਆ ਲੈਂਦਾ ਸੀ। ਸੋ ਇਹ ਸੁਣ ਕੇ ਨਾ ਉਸ ਰੱਬ ਦੇ ਬੰਦੇ ਨੇ ਸਿਰ ਹਿਲਾਇਆ ਤੇ ਕਹਿਣ ਲੱਗੇ, ਪੁੱਤਰ ਉਸ ਰੱਬ ਦੀ ਲਾਠੀ ਦੀ ਜਿਹੜੀ ਹੈ ਨਾ ਆਵਾਜ਼ ਨਹੀਂ ਹੁੰਦੀ, ਉਹ ਬੇਆਵਾਜ਼ ਹੈ। ਜ਼ਾਲਮ ਨੂੰ ਇਹ ਜ਼ਰੂਰ ਲੱਗਦਾ ਕਿ ਉਹ ਬਚ ਗਿਆ, ਪਰ ਰੱਬ ਸਭ ਦੇਖ ਰਿਹਾ। ਸਬਰ ਰੱਖ, ਰੱਬ ਜ਼ਰੂਰ ਇਨਸਾਫ ਕਰੇਗਾ, ਇਹੀ ਉਸ ਦਾ ਵਾਅਦਾ ਹੈ। ਉਸੇ ਰਾਤ ਜਿਹੜਾ ਹੈ, ਹੁਣ ਉਹ ਤਾਂ ਚਲੇ ਗਏ, ਸੂਫੀ ਦਰਵੇਸ਼ ਫਕੀਰ ਲੋਕ ਉੱਥੋਂ ਚਲੇ ਗਏ। ਹੁਣ ਉਸੇ ਰਾਤ ਕੀ ਹੋਇਆ, ਰਹਿਮਾਨ ਆਪਣੇ ਮਹਿਲ ਵਿੱਚ ਸ਼ਾਹੀ ਖਾਣੇ ਖਾ ਰਿਹਾ ਸੀ। ਬਾਬਾ ਜੀ ਉਹਦੇ ਸਾਹਮਣੇ ਚਾਂਦੀ ਦੀਆਂ ਪਲੇਟਾਂ ਵਿੱਚ ਲਜ਼ੀਜ਼ ਪਕਵਾਨ ਪਏ ਹੋਏ ਸੀ। ਉਹ ਆਪਣੀ ਦੌਲਤ 'ਤੇ ਇਤਰਾਉਂਦਾ, ਸ਼ੇਖੀਆਂ ਮਾਰਦਾ ਸੀ। ਉਸ ਦੇ ਦੋਸਤ ਉਸ ਦੀ ਤਾਰੀਫ ਕਰ ਰਹੇ ਸਨ। ਕਿਸੇ ਨੂੰ ਗਰੀਬਾਂ ਦਾ ਕੋਈ ਖਿਆਲ ਤੱਕ ਨਹੀਂ ਆਇਆ ਜਿਹੜਾ ਉਹਦੇ ਦਰ 'ਤੇ ਆਇਆ। ਜਿਨ੍ਹਾਂ ਦੇ ਕੋਲੋਂ ਉਹਨੇ ਜ਼ਮੀਨਾਂ ਲੁੱਟੀਆਂ ਸਨ, ਉਹ ਲੋਕ ਗਰੀਬ ਹੋ ਗਏ। ਹੌਲੀ ਹੌਲੀ ਕਿਸਾਨਾਂ ਦੀਆਂ ਜ਼ਮੀਨਾਂ ਲੁੱਟ ਲੈਂਦਾ ਸੀ ਜਿਹੜੇ ਉਹਦੇ ਸ਼ਹਿਰ ਦੇ ਸਨ, ਤੇ ਸਾਰੇ ਸਭ ਐਸ਼ੋ ਆਰਾਮ ਵਿੱਚ ਡੁੱਬੇ ਹੋਏ ਸਨ। ਰਾਤ ਦੇ ਪਿਛਲੇ ਪਹਿਰ ਰਹਿਮਾਨ ਨੂੰ ਇੱਕ ਖੁਆਬ ਆਇਆ। ਖੁਆਬ ਵਿੱਚ ਇੱਕ ਫਕੀਰ ਲੋਕ ਆਏ, ਬਜ਼ੁਰਗ ਆਏ, ਸੂਫੀ ਲੋਕ ਆਏ, ਸਾਈਂ ਲੋਕ। ਉਹ ਆਏ, ਉਹ ਕਹਿਣ ਲੱਗੇ ਕਿ ਤੁਸੀਂ ਰੱਬ ਦੇ ਬੰਦਿਆਂ 'ਤੇ ਜ਼ੁਲਮ ਕੀਤਾ ਭਾਈ, ਤੁਹਾਡੀ ਦੌਲਤ ਜਿਹੜੀ ਹੈ ਹਰਾਮ ਦੀ ਕਮਾਈ ਤੋਂ ਭਰੀ ਹੈ। ਰੱਬ ਅੱਗੇ ਮਾਫੀ ਮੰਗ ਲੈ, ਨਹੀਂ ਫਿਰ ਤਬਾਹੀ ਕਰੀਬ ਹੈ ਤੇਰੀ। ਵਕਤ ਹੱਥੋਂ ਨਿਕਲ ਰਿਹਾ। ਰਹਿਮਾਨ ਡਰ ਕੇ ਜਾਗਦਾ ਗਿਆ, ਪਰ ਉਸਨੇ ਖੁਆਬ ਨੂੰ ਮਾਮੂਲੀ ਜਿਹਾ ਸਮਝਿਆ। ਕਹਿੰਦਾ ਖੁਆਬ ਹੀ ਹੈ, ਇਹਦੇ 'ਚ ਕੀ ਹੈ। ਸਵੇਰ ਹੋਈ ਤਾਂ ਰਹਿਮਾਨ ਹੱਸਦਾ ਹੋਇਆ ਉੱਠਿਆ। ਉਸਨੇ ਖੁਆਬ ਨੂੰ ਭੁਲਾ ਕੇ ਜਿਹੜਾ ਹੈ ਆਪਣਾ ਕੰਮ ਸ਼ੁਰੂ ਕੀਤਾ। ਉਹ ਬਾਜ਼ਾਰ ਗਿਆ ਤੇ ਆਪਣੀਆਂ ਦੁਕਾਨਾਂ ਦਾ ਮੁਆਇਨਾ ਕੀਤਾ ਉਹਨੇ। ਫਿਰ ਉਹੀ ਗੱਲ ਸੀ, ਜਿਨ੍ਹਾਂ ਲੋਕਾਂ ਦੇ ਕੋਲੋਂ ਜ਼ਮੀਨਾਂ ਹਥਿਆਈਆਂ ਸੀ, ਉਹ ਗਰੀਬ ਲੋਕ ਸਨ ਵਿਚਾਰੇ, ਉਹਨਾਂ ਤੋਂ ਨਫ਼ਰਤ ਨਾਲ ਜਿਹੜਾ ਹੈ ਮੂੰਹ ਮੋੜ ਲਿਆ। ਇੱਕ ਭਿਖਾਰੀ ਨੇ ਪਾਣੀ ਮੰਗਿਆ ਤਾਂ ਉਸਨੂੰ ਉਹਨੇ ਧਿਤਕਾਰ ਦਿੱਤਾ, ਚੱਲ ਵੱਡਾ ਤੈਨੂੰ ਪਾਣੀ ਦੇਵਾਂ, ਮੈਂ ਬਾਦਸ਼ਾਹ, ਮੈਂ ਤੈਨੂੰ ਕੋ ਪਾਣੀ ਪਿਲਾਵਾਂ। ਲੋਕ ਉਹਦੀ ਸਖਤੀ ਤੇ ਸਿਸਕੀਆਂ ਭਰਦੇ ਪਰ ਖਾਮੋਸ਼ ਰਹਿੰਦੇ। ਦੁਪਹਿਰ ਦੇ ਵਕਤ ਇੱਕ ਅਜਨਬੀ ਮੁਸਾਫਰ ਸ਼ਹਿਰ ਵਿੱਚ ਦਾਖਲ ਹੋਇਆ। ਉਹ ਸਾਦਾ ਕੱਪੜਿਆਂ ਵਿੱਚ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਨੂਰ ਸੀ। ਬਾਬਾ ਜੀ ਮੁਸਾਫਰ ਇੱਕ ਆਏ, ਉਹਨਾਂ ਦੀਆਂ ਅੱਖਾਂ 'ਚ ਨੂਰ, ਰੱਬੀ ਰੂਪ, ਰੱਬੀ ਰੂਹ। ਲੋਕਾਂ ਨੇ ਉਹਨਾਂ ਨੂੰ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਹ ਸਿੱਧਾ ਰਹਿਮਾਨ ਦੀ ਦੁਕਾਨ ਵੱਲ ਵਧੇ। ਲੱਗਦਾ ਸੀ ਕੋਈ ਵੱਡਾ ਵਾਕਿਆ ਹੋਣ ਵਾਲਾ ਹੈ। ਸ਼ਹਿਰ ਦੀ ਫਿਜ਼ਾ ਵਿੱਚ, ਸ਼ਹਿਰ ਦੀ ਹਵਾ ਵਿੱਚ ਇੱਕ ਅਜੀਬ ਖਿਚਾਵ ਪੈਦਾ ਹੋ ਗਿਆ ਜਦੋਂ ਉਹਨਾਂ ਨੇ ਉੱਥੇ ਕਦਮ ਰੱਖਿਆ। ਕਿਉਂਕਿ ਜਿਹੜੇ ਬਜ਼ੁਰਗ, ਜਿਹੜੇ ਸਾਈਂ ਲੋਕ ਆਏ ਹੋਣਗੇ ਜ਼ਬੜੇ 'ਚ, ਉਹੀ ਕੁਛ ਨਾ ਕੁਛ ਨੀਲਾ ਰੰਗ ਪਛਾਣਾ ਹੈ ਬਾਬਾ। ਸੋ ਮੁਸਾਫਰ ਰਹਿਮਾਨ ਦੀ ਦੁਕਾਨ ਸਾਹਮਣੇ ਰੁਕੇ, ਸਲਾਮ ਕੀਤਾ। ਰਹਿਮਾਨ ਨੇ ਸਿਰ ਝੁਕਾਇਆ ਤੇ ਹਕਾਰਤ ਨਾਲ ਦੇਖਿਆ। ਈਰਖਾ ਜੇ ਨਾ, ਵੀ ਆਹ ਕਿੱਥੋਂ ਆ ਗਿਆ, ਗੁੱਸਾ ਜੇ ਨਾ। ਮੁਸਾਫਰ ਨੇ ਕਿਹਾ, ਮੈਂ ਦੂਰ ਤੋਂ ਆਇਆ ਭਾਈ, ਮੈਨੂੰ ਕੁਝ ਪਾਣੀ ਪੂਣੀ ਪਿਲਾ ਦਿਓ। ਰਹਿਮਾਨ ਨੇ ਮੂੰਹ ਬਣਾਇਆ ਤੇ ਕਿਹਾ, ਇੱਥੇ ਮੁਫਤ ਕੁਝ ਨਹੀਂ ਮਿਲਦਾ। ਮੁਸਾਫਰ ਜਿਹੜਾ ਸੀ ਮੁਸਕਰਾਏ ਤੇ ਖਾਮੋਸ਼ੀ ਨਾਲ ਉੱਥੋਂ ਚਲੇ ਗਏ। ਮੁਸਾਫਰ ਨੇ ਸ਼ਹਿਰ ਦੀਆਂ ਗਲੀਆਂ ਵਿੱਚ ਘੁੰਮ ਕੇ ਲੋਕਾਂ ਨਾਲ ਗੱਲਾਂ ਕੀਤੀਆਂ। ਸਭ ਨੇ ਰਹਿਮਾਨ ਦੀ ਬੇਰਹਿਮੀ ਦੀ ਦਾਸਤਾਨਾਂ ਸੁਣਾਈਆਂ। ਉਹ ਬੀਬੀ ਜੀ ਜੋ ਸਨ, ਉਹਨਾਂ ਨੇ ਵੀ ਆਪਣਾ ਵਾਕਿਆ ਜਿਹੜਾ ਹੈ ਸੁਣਾਇਆ। ਤਾਂ ਫਿਰ ਉਹਨਾਂ ਮੁਸਾਫਰ ਜਿਹੜੇ ਉਹ ਫਕੀਰ ਲੋਕ ਸਨ, ਦਰਵੇਸ਼ ਲੋਕ ਹੀ ਸਨ, ਉਹ ਨੂਰ ਹੀ ਨੂਰ ਸੀ ਉਹਨਾਂ ਦੇ ਚਿਹਰੇ 'ਤੇ। ਉਹਨਾਂ ਨੂੰ ਇਹ ਜਾਣਦੇ ਸਨ, ਪਰ ਕਿਸੇ ਦੀ ਗੱਲ ਸੁਣਨੀ। ਮੁਸਾਫਰ ਨੇ ਸੁਣਿਆ ਕਿ ਕਿੰਨੇ ਬੱਚੇ ਭੁੱਖੇ ਸੌਂਦੇ ਨੇ ਤੇ ਕਿੰਨੇ ਲੋਕ ਜਿਹੜੇ ਹੈ ਇਸ ਨੇ ਮਾਰੇ ਨੇ ਜ਼ਮੀਨਾਂ ਖੋਹਣ ਵਾਸਤੇ।
ਔਰ ਕਿੰਨੇ ਲੋਕਾਂ ਦਾ ਜਿਹੜਾ ਹੈ ਇਸਨੇ ਬਹੁਤ ਮਾੜਾ ਹਾਲ ਕੀਤਾ ਹੈ। ਕਿੰਨੇ ਬਿਮਾਰ ਇਲਾਜ ਨਾ ਮਿਲਣ ਕਰਕੇ ਮਰ ਜਾਂਦੇ ਆ। ਤੇ ਰਹਿਮਾਨ ਦਾ ਦਿਲ ਕਦੇ ਕਿਸੇ ਤੇ ਨਹੀਂ ਪਸੀਜਿਆ। ਉਹ ਇੱਕ ਤਰ੍ਹਾਂ ਦਾ ਬਾਦਸ਼ਾਹ ਹੀ ਬਣਿਆ ਹੋਇਆ ਉਸ ਥਾਂ ਦਾ। ਸ਼ਾਮ ਨੂੰ ਮੁਸਾਫਰ ਜਿਹੜਾ ਹੈ ਉਹ ਇੱਕ ਪਾਕੀਜ਼ਾ ਸਥਾਨ ਤੇ ਪਹੁੰਚੇ, ਜੋ ਉੱਥੇ ਜਿੱਥੇ ਇਬਾਦਤਗਾਹ ਕਹਿ ਲਓ, ਇਬਾਦਤ ਦਾ ਸਥਾਨ ਹੁੰਦਾ ਹੈ ਰੱਬ ਦਾ ਨਾਮ ਲੈਣ ਵਾਲਾ। ਤਾਂ ਉੱਥੇ ਉਹਨਾਂ ਨੂੰ ਇੱਕ ਬਜ਼ੁਰਗ ਮਿਲੇ ਜਿਹੜੇ ਉੱਥੇ ਰਹਿੰਦੇ ਸਨ। ਉਹ ਬਜ਼ੁਰਗ ਨੇ ਕਿਹਾ ਕਿ ਅਸੀਂ ਤਾਂ ਰੋਜ਼ ਰੱਬ ਤੋਂ ਦੁਆ ਕਰਦੇ ਹਾਂ, ਕਿਉਂਕਿ ਰਹਿਮਾਨ ਜ਼ੁਲਮ ਕਰਦਾ ਹੈ, ਪਰ ਰੱਬ ਤੋਂ ਉਹ ਡਰਦਾ ਕਿ ਡੁੱਟਦਾ ਨਹੀਂ ਹੈਗਾ, ਉਹਨੂੰ ਰੱਬ ਨਾਲ ਕੋਈ ਲੈਣਾ ਦੇਣਾ। ਮੁਸਾਫਰ ਨੇ ਕਿਹਾ ਘਬਰਾਓ ਨਾ। ਉਹ ਫਕੀਰ ਲੋਕ ਸਨ, ਫਕੀਰ ਲੋਕ ਕਹਿੰਦੇ, ਉਹ ਸੂਫੀ ਮੁਸਾਫਰ ਕਹਿੰਦੇ ਘਬਰਾਓ ਨਾ। ਉਸ ਰੱਬ ਦੀ ਲਾਠੀ ਦੀ ਬੇਆਵਾਜ਼ ਹੁੰਦੀ ਹੈ, ਉਹਦੀ ਆਵਾਜ਼ ਨਹੀਂ ਹੁੰਦੀ, ਔਰ ਉਹ ਚੱਲਦੀ ਵੀ ਜ਼ਰੂਰ ਹੈ। ਸਬਰ ਰੱਖੋ, ਅੰਤ ਕਰੀਬ ਹੈ, ਤੁਸੀਂ ਇਨਸਾਫ ਦੇਖੋਗੇ। ਇੰਨੀ ਗੱਲ ਉਹ ਫਕੀਰ ਲੋਕ ਕਹਿ ਕੇ ਬਾਬਾ ਜੀ ਆਪਣੇ ਇਹੀ ਉਹ ਸੋਹਣੇ ਰੱਬ ਦਾ ਵਾਅਦਾ ਕਹਿ ਕੇ ਅਗਲੇ ਦਿਨ ਕੀ ਹੋਇਆ, ਰਹਿਮਾਨ ਨੂੰ ਨਾ ਇੱਕ ਵੱਡੀ ਤਜਾਰਤੀ ਜਿਹੜਾ ਹੈ ਸੌਦਾ ਮਿਲਿਆ, ਯਾਨੀ ਵਪਾਰ ਵਾਸਤੇ ਉਹਨੇ ਕਿਤੇ ਜਾਣਾ ਸੀ। ਸੌਦਾ ਬਹੁਤ ਵੱਡਾ ਸੀ, ਸੋ ਪੈਸੇ ਪੂਸੇ ਵੀ ਲੈ ਕੇ ਗਿਆ ਨਾਲ। ਇੱਕ ਸਜਾਦੇ ਨੇ ਜਿਹੜਾ ਹੈ ਉਸ ਤੋਂ ਕੀਮਤੀ ਮੋਤੀ ਖਰੀਦਣੇ ਸੀ, ਤੇਰੇ ਤੋਂ ਮੋਤੀ ਖਰੀਦਣੇ ਹੈ। ਸੋ ਕੀਮਤ ਇੰਨੀ ਜ਼ਿਆਦਾ ਸੀ ਕਿ ਰਹਿਮਾਨ ਖੁਸ਼ੀ ਨੂੰ ਫੁੱਲਿਆ ਨਾ ਸਮਾਇਆ। ਉਸਨੇ ਫੌਰਨ ਹਾਂ ਕਰ ਦਿੱਤੀ ਤੇ ਸਾਰਾ ਮਾਲੋ ਦੌਲਤ ਜਿਹੜਾ ਹੈ ਤਿਆਰ ਕਰ ਲਿਆ। ਉਸਨੇ ਸੋਚਿਆ ਕਿ ਮੈਂ ਹੋਰ ਜ਼ਿਆਦਾ ਅਮੀਰ ਹੋ ਜਾਵਾਂਗਾ। ਉਸ ਦੀ ਦੌਲਤ ਦੀ ਹਵਸ ਹੋਰ ਵੱਧ ਗਈ। ਸ਼ਹਿਜ਼ਾਦੇ ਨੇ ਕਿਹਾ ਕਿ ਮਾਲ ਨੂੰ ਬੰਦਰਗਾਹ ਤੱਕ ਪਹੁੰਚਾ ਦਿਓ, ਉੱਥੋਂ ਜਹਾਜ਼ ਵਿੱਚ ਲੱਦ ਕੇ ਲੈ ਜਾਵਾਂਗੇ। ਰਹਿਮਾਨ ਨੇ ਆਪਣਾ ਸਾਰਾ ਮਾਲ ਉਠਾ ਕੇ ਲੱਦ ਦਿੱਤਾ ਊਠਾਂ ਉੱਤੇ, ਕਿਹਾ ਵੀ ਲੱਦ ਦਿਓ ਇਹਨੂੰ। ਉਸਨੇ ਆਪਣਾ ਪੂਰਾ ਖਜ਼ਾਨਾ ਵੀ ਨਾਲ ਲੈ ਲਿਆ। ਸੌਦਾ ਮੁਕੰਮਲ ਕਰਨ ਲਈ ਸਭ ਕੁਝ ਜ਼ਰੂਰੀ ਸੀ ਬਾਬਾ ਜੀ। ਸੋ ਕਾਫਲਾ ਬੜੀ ਸ਼ਾਨ ਸ਼ੌਕਤ ਨਾਲ ਸ਼ਹਿਰ ਤੋਂ ਨਿਕਲ ਪਿਆ। ਰਸਤੇ ਵਿੱਚ ਇੱਕ ਜਗ੍ਹਾ ਜਿਹੜਾ ਕਾਫਲਾ ਰੁਕਿਆ। ਉੱਥੇ ਇੱਕ ਬਜ਼ੁਰਗ ਆਦਮੀ ਜਿਹੜੇ ਸਨ ਉਹ ਸੜਕ ਕਿਨਾਰੇ ਬੈਠੇ ਸੀ, ਫਕੀਰ ਲੋਕ ਜਿੱਦਾਂ ਕਹਿ ਲਓ। ਉਹਨਾਂ ਨੇ ਰਹਿਮਾਨ ਤੋਂ ਥੋੜ੍ਹਾ ਜਿਹਾ ਖਾਣਾ ਮੰਗਿਆ। ਰਹਿਮਾਨ ਨੇ ਗੁੱਸੇ ਨਾਲ ਕਿਹਾ ਕਿ ਰਸਤੇ ਤੋਂ ਹਟ ਜਾ ਭਾਈ। ਬਜ਼ੁਰਗ ਨੇ ਕਿਹਾ ਕਿ ਰੱਬ ਤੋਂ ਡਰ, ਰੱਬ ਤੋਂ ਡਰ, ਬਹੁਤ ਹੰਕਾਰ ਹੋ ਗਿਆ ਤੈਨੂੰ। ਇੱਕ ਦਿਨ ਕਹਿੰਦਾ ਤੂੰ ਮੁਹਤਾਜ ਹੋ ਜਾਏਗਾ, ਰੱਬ ਤੋਂ ਡਰ। ਕਿਉਂਕਿ ਫਕੀਰ ਲੋਕ ਆਉਂਦੇ ਸਮਝਾਉਣ, ਰਸਤਾ ਦਿਖਾਉਣ ਆਉਂਦੇ, ਪਰ ਨਹੀਂ ਸਮਝਦਾ ਬਾਬਾ ਜੀ, ਬੰਦਾ ਹੰਕਾਰੀ ਤਕੱਬਰੀ ਹੈ। ਸੋ ਰਹਿਮਾਨ ਹੱਸਿਆ ਤੇ ਅੱਗੇ ਵੱਧ ਗਿਆ। ਦੁਪਹਿਰ ਦੀ ਤਪਿਸ਼ ਵਿੱਚ ਕਾਫਲਾ ਬੀਆਬਾਨ ਵਿੱਚੋਂ ਲੰਘ ਰਿਹਾ ਸੀ। ਅਚਾਨਕ ਆਸਮਾਨ ਤੇ ਕਾਲੇ ਬੱਦਲ ਛਾ ਗਏ, ਤੇਜ਼ ਆਂਧੀ ਚੱਲਣ ਲੱਗੀ, ਰੇਤ ਦੇ ਤੂਫਾਨ ਉੱਠੇ, ਰਸਤਾ ਨਜ਼ਰ ਨਹੀਂ ਆ ਰਿਹਾ ਸੀ। ਸਭ ਹੈਰਾਨ ਹੋ ਗਏ। ਰਹਿਮਾਨ ਨੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਰੁਕੋ ਨਹੀਂ, ਚੱਲਦੇ ਰਹੋ। ਪਰ ਕੁਦਰਤ ਦੇ ਅੱਗੇ ਕੌਣ ਠਹਿਰ ਸਕਦਾ ਸੀ ਬਾਬਾ ਜੀ। ਤੂਫਾਨ ਇੰਨਾ ਸ਼ਦੀਦ ਹੋਇਆ ਕਿ ਊਂਠ ਜਿਹੜੇ ਭੱਜਣ ਲੱਗੇ, ਮਾਲ ਇੱਧਰ ਉੱਧਰ ਵਿਖਰ ਗਿਆ। ਲੋਕੀ ਜਿਹੜੇ ਸਨ, ਨੌਕਰ ਜਿਹੜੇ, ਉਹ ਵੀ ਤਿੱਤਰ ਬਿੱਤਰ ਹੋ ਗਏ। ਰਹਿਮਾਨ ਚੀਕਿਆ ਪਰ ਆਵਾਜ਼ ਹਵਾ ਵਿੱਚ ਗੁੰਮ ਹੋ ਗਈ। ਜਦੋਂ ਤੂਫਾਨ ਥਮਿਆ ਨਾ ਬਾਬਾ ਜੀ, ਤਾਂ ਨਜ਼ਰ ਆਇਆ ਕਿ ਸਭ ਕੁਝ ਤਬਾਹ ਹੋ ਗਿਆ ਹੈ। ਮੋਤੀਆਂ ਦੇ ਹਾਰ ਰੇਤ ਵਿੱਚ ਦਬ ਗਏ ਸਨ, ਖਜ਼ਾਨੇ ਦੇ ਸੰਦੂਕ ਗਾਇਬ ਹੋ ਚੁੱਕੇ ਸਨ। ਰਹਿਮਾਨ ਸਿਰ ਫੜ ਕੇ ਬੈਠ ਗਿਆ। ਉਸ ਦੀ ਸਾਰੀ ਦੌਲਤ ਪਲਾਂ ਵਿੱਚ ਬਰਬਾਦ ਹੋ ਗਈ। ਨੌਕਰ ਵੀ ਭੱਜ ਗਏ, ਇਕੱਲਾ ਰਹਿ ਗਿਆ ਬਾਬਾ ਜੀ। ਜ਼ਰਾ ਗੌਰ ਕਰਨਾ, ਉਸਨੇ ਆਸਮਾਨ ਵੱਲ ਦੇਖਿਆ ਤੇ ਪਹਿਲੀ ਵਾਰ ਉਸਨੇ ਰੱਬ ਨੂੰ ਯਾਦ ਕੀਤਾ। ਉਸਨੂੰ ਉਸ ਵੇਲੇ ਰੱਬ ਯਾਦ ਆਇਆ। ਜ਼ਰਾ ਗੌਰ ਕਰਨਾ। ਪਰ ਹੁਣ ਇਹ ਜਿਹੜੀ ਯਾਦ ਆਈ ਨਾ, ਇਹ ਵੀ ਮੁਸੀਬਤ ਵਿੱਚ ਆਈ, ਦਿਲੋਂ ਤਾਂ ਨਹੀਂ, ਇਸ਼ਕ ਤਾਂ ਨਹੀਂ ਹੋਇਆ। ਉਹ ਸੋਚਣ ਲੱਗਾ ਕਿ ਹੁਣ ਮੈਂ ਕੀ ਕਰਾਂਗਾ। ਰਾਤ ਹੋ ਗਈ ਤੇ ਰਹਿਮਾਨ ਬੀਆਬਾਨ ਵਿੱਚ ਭਟਕ ਰਿਹਾ ਸੀ। ਉਸਨੂੰ ਭੁੱਖ ਪਿਆਸ ਸਤਾਉਣ ਲੱਗੀ। ਇੰਜ ਪਹਿਲੀ ਵਾਰੀ ਹੋਇਆ ਬਾਬਾ ਜੀ ਉਹਦੇ ਨਾਲ, ਕਿਉਂਕਿ ਅਮੀਰ ਹੀ ਬਹੁਤ ਸੀ, ਦੌਲਤ ਸ਼ੋਹਰਤਾਂ ਵਾਲਾ ਸੀ। ਉਹਨੂੰ ਕੀ ਲੈਣਾ ਦੇਣਾ, ਉਹਨੂੰ ਕੋਈ ਲੈਣਾ ਦੇਣਾ ਨਹੀਂ ਸੀ ਗਰੀਬੀ ਨਾਲ। ਕੀ ਹੁੰਦੀ ਕੀ ਪਤਾ ਹੀ ਨਹੀਂ, ਭੁੱਖ ਕੀ ਹੁੰਦੀ, ਪਿਆਸ ਕੀ ਉਹਨੂੰ ਪਤਾ ਹੀ ਨਹੀਂ। ਘਰ 'ਚ ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੇ ਪਦਾਰਥ ਪਏ ਨੇ। ਤਾਂ ਹੀ ਉਹ ਕਹਿੰਦਾ ਸੀ ਵੀ ਮੈਂ ਮਿਹਨਤ ਕੀਤੀ। ਰੱਬ ਭੁੱਲ ਹੀ ਬੈਠਾ ਸੀ। ਜਿਹਨੇ ਕਦੇ ਗਰੀਬਾਂ ਨੂੰ ਰੋਟੀ ਨਾ ਦਿੱਤੀ, ਖੁਦ ਭੁੱਖਾ ਸੀ ਅੱਜ। ਜਿਹਨੇ ਪਾਣੀ ਤੱਕ ਨਾ ਪਿਲਾਇਆ ਕਦੇ ਕਿਸੇ ਨੂੰ, ਖੁਦ ਪਿਆਸਾ ਸੀ ਅੱਜ। ਦੂਰ ਇੱਕ ਰੋਸ਼ਨੀ ਨਜ਼ਰ ਆਈ, ਸ਼ਾਇਦ ਕੋਈ ਪਿੰਡ ਸੀ। ਲੜਖੜਾਉਂਦਾ ਜਿਹਾ ਹੋਇਆ ਉਸ ਵੱਲ ਚੱਲ ਪਿਆ। ਰਹਿਮਾਨ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚਿਆ। ਉੱਥੇ ਕੁਝ ਝੌਂਪੜੀਆਂ ਸਨ ਜਿੱਥੇ ਧੂੰਆਂ ਉੱਠ ਰਿਹਾ ਸੀ। ਉਸਨੇ ਇੱਕ ਦਰਵਾਜ਼ੇ 'ਤੇ ਦਸਤਕ ਦਿੱਤੀ। ਅੰਦਰੋਂ ਇੱਕ ਬੜਾ ਹੀ ਮਾਸੂਮ ਔਰ ਫਟੇ ਹੋਏ ਕੱਪੜੇ ਆ ਬਾਬਾ ਜੀ, ਉਹ ਪਹਿਨ ਕੇ ਇੱਕ ਇਨਸਾਨ ਨਿਕਲਿਆ। ਉਸਨੇ ਦੇਖਿਆ ਰਹਿਮਾਨ ਨੂੰ। ਰਹਿਮਾਨ ਨੇ ਕਿਹਾ ਜੀ ਮੈਂ ਭੁੱਖਾ ਹਾਂ, ਕੁਝ ਖਾਣ ਨੂੰ ਦੇ ਦਿਓ। ਹੈ ਤਾਂ ਉਹ ਹੁਣ ਨਹੀਂ ਉਹਨੂੰ ਲੱਗ ਰਿਹਾ ਵੀ ਇਹ ਗਰੀਬ ਹੈ। ਜ਼ਰਾ ਗੌਰ ਕਰਨਾ, ਹੁਣ ਨਹੀਂ ਲੱਗਿਆ ਗਰੀਬ। ਹੁਣ ਤਾਂ ਕਹਿੰਦਾ ਜੀ ਮੈਂ ਭੁੱਖਾ, ਮੈਨੂੰ ਕੋਈ ਖਾਣ ਨੂੰ ਦੇ ਦਿਓ। ਉਹਨੇ ਫੌਰਨ ਉਸ ਨੂੰ ਅੰਦਰ ਬੁਲਾਇਆ ਤੇ ਬਿਠਾਇਆ। ਉਸ ਆਦਮੀ ਨੇ
ਆਪਣੀ ਘਰ ਵਾਲੀ ਨੂੰ ਕਿਹਾ ਕਿ ਮਹਿਮਾਨ ਆਏ ਭਾਈ। ਹਲੇ ਗਰੀਬ ਵਿਅਕਤੀ, ਉਹਦੇ ਕੋਲ ਕੋਈ ਪੈਸਾ ਦੌਲਤ ਹੈ ਨਹੀਂ ਸੀ, ਕੱਚਾ ਜਿਹੜਾ ਉਹਦਾ ਕੋਠਾ ਸੀ, ਕੱਚੀ ਕੁੱਲੀ ਸੀ। ਘਰ ਵਾਲੀ ਨੇ ਘਰ ਵਿੱਚ ਜੋ ਥੋੜ੍ਹੀਆਂ ਜਿਹੀਆਂ ਰੋਟੀਆਂ ਸਨ ਲਿਆ ਕੇ ਰੱਖ ਦਿੱਤੀਆਂ। ਉਹਨਾਂ ਨੇ ਆਪਣਾ ਹਿੱਸਾ ਛੱਡ ਕੇ ਰਹਿਮਾਨ ਨੂੰ ਖਵਾ ਦਿੱਤਾ, ਪਾਣੀ ਪਿਲਾਇਆ, ਆਰਾਮ ਨਾਲ ਸੌਣ ਦੀ ਜਗ੍ਹਾ ਦਿੱਤੀ। ਰਹਿਮਾਨ ਹੈਰਾਨ ਸੀ ਕਿ ਭਾਈ ਇਹ ਗਰੀਬ ਜਿਹਾ ਬੰਦਾ ਹੈ, ਪਾਟੇ ਦੇ ਕੱਪੜੇ ਹੈ, ਇੰਨਾ ਸਖੀ ਕਿਵੇਂ ਹੋ ਸਕਦਾ ਹੈ? ਵੀ ਮੇਰੇ ਕੋਲ ਲੋਕੀ ਹੁੰਦੇ ਨੇ, ਮੈਂ ਤਾਂ ਧੱਕੇ ਮਾਰ ਦਿੰਦਾ ਸੀ, ਇਹ ਇੰਨਾ ਸਖੀ ਹੈ ਵੀ ਮੈਨੂੰ ਰੋਟੀ ਖਵਾ ਦਿੱਤੀ, ਮੈਨੂੰ ਪਾਣੀ ਪਿਲਾਇਆ, ਮੈਨੂੰ ਸੌਣ ਨੂੰ ਜਗ੍ਹਾ ਦੇਤੀ, ਇੰਨਾ ਯਕੀਨ ਮੇਰੇ ਤੇ ਕਰ ਲਿਆ ਇਹਨੇ। ਉਸ ਨੂੰ ਆਪਣੀ ਬੇਰਹਿਮੀ ਦਾ ਅਹਿਸਾਸ ਹੋਣ ਲੱਗਾ, ਆਪਣੇ ਜ਼ੁਲਮਾਂ ਦਾ ਅਹਿਸਾਸ ਹੋਣ ਲੱਗਾ। ਸਵੇਰੇ ਉੱਠਿਆ ਤਾਂ ਰਹਿਮਾਨ ਨੇ ਘਰ ਵਾਲਿਆਂ ਦਾ ਸ਼ੁਕਰੀਆ ਅਦਾ ਕੀਤਾ। ਉਸ ਵਿਅਕਤੀ ਨੇ ਮੁਸਕਰਾ ਕੇ ਕਿਹਾ ਕਿ ਇਹ ਤਾਂ ਸਾਡਾ ਫਰਜ਼ ਹੈ ਭਾਈ, ਮਹਿਮਾਨ ਨਵਾਜ਼ੀ ਸਾਡੇ ਸੋਹਣੇ ਗੁਰੂਆਂ ਰਹਿਬਰਾਂ ਪੀਰਾਂ ਫਕੀਰਾਂ ਦੀ ਜਿਹੜੀ ਹੈ ਉਹ ਫਰਮਾਈ ਹੋਈ ਹੈ ਕਿ ਮਹਿਮਾਨ ਕੋਈ ਵੀ ਘਰ ਆ ਜਾਏ ਉਹਨੂੰ ਖਾਲੀ ਨਹੀਂ ਤੋਰ। ਅਸੀਂ ਬਸ ਉਹਨਾਂ ਦੀ ਪੈਰਵਾਈ ਕਰਦੇ ਹਾਂ। ਰਹਿਮਾਨ ਨੇ ਸਿਰ ਝੁਕਾਇਆ ਤੇ ਰਸਤਾ ਪੁੱਛਿਆ। ਉਸ ਵਿਅਕਤੀ ਨੇ ਕਿਹਾ ਕਿ ਮੈਂ ਤੁਹਾਨੂੰ ਸ਼ਹਿਰ ਤੱਕ ਪਹੁੰਚਾ ਦਿਆਂਗਾ। ਦੋਵੇਂ ਪੈਦਲ ਚੱਲ ਪਏ। ਸਫ਼ਰ ਲੰਬਾ ਸੀ। ਰਸਤੇ ਵਿੱਚ ਰਹਿਮਾਨ ਖਾਮੋਸ਼ ਰਿਹਾ, ਬਹੁਤ ਕੁਝ ਸੋਚ ਰਿਹਾ ਸੀ। ਉਸਨੇ ਉਸ ਵਿਅਕਤੀ ਤੋਂ ਪੁੱਛਿਆ ਕਿ ਤੁਹਾਡੇ ਘਰ ਦੇ ਵਿੱਚ ਮੈਂ ਦੇਖਿਆ ਤੁਸੀਂ ਫਟੇ ਜਿਹੇ ਕੱਪੜੇ ਪਾਏ ਹੋਏ ਆ, ਕਾਨਿਆਂ ਹੀ ਤੁਹਾਡੀ ਕੁੱਲੀ ਹੈ, ਤੁਹਾਡੇ ਕੋਲ ਕੁਝ ਵੀ ਨਹੀਂ ਹੈ, ਪਰ ਫਿਰ ਵੀ ਤੁਸੀਂ ਖੁਸ਼ ਕਿਵੇਂ ਰਹਿੰਦੇ ਹੋ? ਤੁਹਾਡਾ ਘਰ ਦੇਖਿਆ ਮੈਂ, ਕਾਨਿਆਂ ਦੀ ਕੁੱਲੀ ਹੈ, ਉਹਨੂੰ ਅਸੀਂ ਘਰ ਨਹੀਂ ਕਹਿ ਸਕਦੇ। ਉਸ ਵਿਅਕਤੀ ਨੇ ਖੁਸ਼ ਹੋ ਕੇ ਆਖਿਆ, ਕਹਿੰਦਾ ਭਾਈ ਇਹ ਗੱਲ ਦੱਸਾਂ, ਘਰ ਜਿਹੜਾ ਹੈ ਉਹ ਇੱਟਾਂ ਨਾਲ ਨਹੀਂ ਬਣਦਾ। ਜਿੰਨੀਆਂ ਮਰਜ਼ੀ ਵੱਡੀਆਂ ਵੱਡੀਆਂ ਇਮਾਰਤਾਂ ਖੜੀਆਂ ਕਰ ਲਓ ਇੱਟਾਂ ਦੀਆਂ ਬਾਬਾ ਜੀ, ਸੀਮਿੰਟ ਲਾ ਲਾ ਕੇ ਕੋਠੀਆਂ ਖੜੀਆਂ ਕਰ ਲਓ, ਵਿੱਚ ਰਹਿਣ ਵਾਲਾ ਕੋਈ ਨਹੀਂ। ਜੇ ਹੈ ਆਪਸ ਵਿੱਚ ਹੀ ਨਹੀਂ ਗੱਲ ਬਣਦੀ, ਪਿਓ ਪੁੱਤ ਨਾਲ ਨਹੀਂ ਬੋਲਦਾ, ਪੁੱਤ ਪਿਓ ਨਾਲ ਨਹੀਂ ਬੋਲਦਾ, ਪਿਓ ਆਪਣੇ ਹੰਕਾਰ 'ਚ ਜੀ ਰਿਹਾ ਹੈ, ਪੁੱਤ ਆਪਣੇ ਚੜੋੜਿਆਂ 'ਚ ਫਸਿਆ ਫਿਰਦਾ ਹੈ। ਉਹ ਕਹਿੰਦਾ ਵੀ ਮੇਰੀ ਮਰਜ਼ੀ ਚੱਲੇ, ਉਹ ਕਹਿੰਦਾ ਵੀ ਮੈਨੂੰ ਕੋਈ ਭਾਈ ਰਾਹ ਮਿਲ ਜਾਵੇ, ਮੈਂ ਕਿਸੇ ਪਾਸੇ ਲੰਘ ਜਾਵਾਂ। ਇਹ ਦੁਨੀਆਦਾਰੀ ਦੱਸ ਰਿਹਾ ਮੈਂ ਤੁਹਾਨੂੰ। ਕਈ ਘਰਾਂ ਦੇ ਵਿੱਚ ਭਰਾ ਨਹੀਂ ਆਪਸ 'ਚ ਬੋਲਦੇ ਬਾਬਾ ਜੀ। ਉਹ ਕਹਿੰਦਾ ਉਹ ਘਰ ਜਿਹੜੇ ਹੁੰਦੇ ਆ ਉਹ ਇੱਟਾਂ ਨਾਲ ਨਹੀਂ ਬਣਦੇ, ਘਰ ਤਾਂ ਜੀਆਂ ਨਾਲ ਬਣਦੇ, ਉਹਨਾਂ ਦੀ ਖੁਸ਼ੀਆਂ ਨਾਲ ਬਣਦੇ। ਕਿ ਜੇ ਮੈਂ ਆਪਣੇ ਘਰ ਦੇ ਜੀਆਂ ਦੀ, ਜਿਹੜੇ ਮੇਰੇ ਘਰ ਵਿੱਚ ਮੇਰੀ ਘਰ ਵਾਲੀ, ਮੇਰੇ ਬੱਚੇ, ਮੈਂ ਉਹਨਾਂ ਦੀ ਖੁਸ਼ੀ ਲਈ ਜੇ ਕੁਝ ਛੱਡ ਰਿਹਾ ਜਾਂ ਮੈਂ ਕੁਝ ਪਾ ਰਿਹਾ ਤਾਂ ਉਹਨਾਂ ਦੀ ਖੁਸ਼ੀ ਲਈ ਕਰਾਂ ਕਿ ਭਾਈ ਅਸੀਂ ਆਪਸ ਦੇ ਵਿੱਚ ਖੁਸ਼ ਰਹੀਏ, ਇਹਦੇ ਨਾਲ ਘਰ ਬਣਦਾ ਹੈ। ਉਸ ਰੱਬ ਦੀ ਰਜ਼ਾ ਵਿੱਚ ਹਾਂ ਅਸੀਂ ਜੋ ਉਸਨੇ ਦਿੱਤਾ ਉਸ 'ਤੇ ਸ਼ੁਕਰ ਕਰਦੇ ਹਾਂ ਅਸੀਂ। ਰੱਬ ਦੀ ਲਾਠੀ ਬੇਆਵਾਜ਼ ਹੈ, ਉਹ ਸਭ ਦੇਖ ਰਿਹਾ ਹੈ। ਰਹਿਮਾਨ ਦੇ ਦਿਲ ਵਿੱਚ ਕੁਝ ਹਲਚਲ ਜੀ ਹੋਈ ਬਾਬਾ। ਸ਼ਾਮ ਤੱਕ ਦੋਵੇਂ ਸ਼ਹਿਰ ਦੇ ਨੇੜੇ ਪਹੁੰਚ ਗਏ। ਰਹਿਮਾਨ ਨੇ ਜਿਹੜਾ ਉਹ ਗਰੀਬ ਵਿਅਕਤੀ ਸੀ ਉਸ ਨੂੰ ਅਲਵਿਦਾ ਕਹਿ ਦਿੱਤਾ ਤੇ ਸ਼ਹਿਰ ਵਿੱਚ ਦਾਖਲ ਹੋ ਗਿਆ। ਲੋਕ ਉਸ ਨੂੰ ਦੇਖ ਕੇ ਹੈਰਾਨ ਹੋਏ। ਉਹ ਫਟੇ ਕੱਪੜਿਆਂ ਵਿੱਚ ਸੀ, ਕਦੇ ਤਾਂ ਅਮੀਰ ਤਾਜਰ, ਹੁਣ ਭਿਖਾਰੀ ਵਾਂਗ ਲੱਗ ਰਿਹਾ ਸੀ। ਜ਼ਰਾ ਗੌਰ ਕਰਨਾ, ਦੇਖਣ ਦੇ ਲੱਗੇ ਵੀ ਅਮੀਰ ਵਪਾਰੀ ਸੀ ਤੇ ਅੱਜ ਪਾਟੇ ਕੱਪੜੇ ਪਾ ਕੇ ਘੁੰਮ ਰਿਹਾ ਹੈ। ਜ਼ਰਾ ਗੌਰ ਕਰਨਾ। ਉਸਨੇ ਆਪਣੀ ਮਹਿਲ ਵੱਲ ਕਦਮ ਵਧਾਏ। ਦਿਲ ਵਿੱਚ ਸ਼ਰਮ ਤੇ ਖੌਫ ਦੋਵੇਂ ਸਨ। ਜਦੋਂ ਆਪਣੇ ਮਹਿਲ ਪਹੁੰਚਿਆ ਤਾਂ ਦਰਵਾਜ਼ਾ ਬੰਦ ਸੀ। ਉਸਨੇ ਦਸਤਕ ਦਿੱਤੀ ਤਾਂ ਨੌਕਰਾਂ ਨੇ ਦਰਵਾਜ਼ਾ ਖੋਲ੍ਹਿਆ। ਉਹਨਾਂ ਨੇ ਉਸ ਨੂੰ ਪਹਿਚਾਨਣ ਤੋਂ ਇਨਕਾਰ ਕਰ ਦਿੱਤਾ। ਰਹਿਮਾਨ ਨੇ ਕਿਹਾ, ਉਹ ਮੈਂ ਤੁਹਾਡਾ ਮਾਲਕ ਹਾਂ। ਨੌਕਰਾਂ ਨੇ ਹੱਸ ਕੇ ਕਿਹਾ ਕਿ ਸਾਡਾ ਮਾਲਕ ਅਮੀਰ ਹੈ ਭਾਈ, ਤੂੰ ਤਾਂ ਭਿਖਾਰੀ ਹੈ, ਉਹਦਾ ਸ਼ਕਲ ਦੇਖ ਆਪਣੀ, ਤੂੰ ਕਿੱਥੋਂ ਉਹਦੇ ਵਰਗਾ। ਉਹਨਾਂ ਨੇ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਰਹਿਮਾਨ ਸੜਕ 'ਤੇ ਬੈਠ ਗਿਆ ਤੇ ਉੱਚੀ ਉੱਚੀ ਰੋਣ ਲੱਗਾ। ਜਿਸ ਨੇ ਗਰੀਬ ਲੋਕਾਂ ਦਾ ਮਜ਼ਾਕ ਉਡਾਇਆ ਸੀ, ਅੱਜ ਖੁਦ ਉਸ ਨੂੰ ਜਿਹੜਾ ਹੈ ਉਹਦੇ ਨੌਕਰਾਂ ਨੇ ਠੁਕਰਾ ਦਿੱਤਾ ਬਾਬਾ। ਜਿਸ ਨੇ ਦਰਵਾਜ਼ੇ ਬੰਦ ਕੀਤੇ ਸਨ ਉਸ 'ਤੇ ਦਰਵਾਜ਼ੇ ਬੰਦ ਹੋ ਗਏ ਅੱਜ। ਹੁਣ ਉਸ ਨੂੰ ਸਮਝ ਆਇਆ ਕਿ ਰੱਬ ਦੀ ਲਾਠੀ ਵਾਕਈ ਭਾਈ ਬੇਆਵਾਜ਼ ਹੁੰਦੀ ਹੈ। ਜ਼ਰਾ ਗੌਰ ਕਰਨਾ, ਸਜ਼ਾ ਜਿਹੜੀ ਹੈ ਹੌਲੀ ਹੌਲੀ ਆਉਂਦੀ ਹੈ ਪਰ ਜ਼ਰੂਰ ਮਿਲਦੀ ਹੈ ਜੇ ਗੁਨਾਹ ਕਰੀਏ ਤਾਂ। ਉਸ ਨੇ ਅਸਮਾਨ ਵੱਲ ਹੱਥ ਚੁੱਕੇ। ਉਸ ਨੂੰ ਪਹਿਲੀ ਵਾਰ ਉਸ ਸੋਹਣੇ ਰੱਬ ਦੇ ਚੇਤਾ ਆਇਆ। ਉਹਨੇ ਇਸ ਵਾਰ ਮਾफ़ੀ ਮੰਗੀ ਕਿ ਮੈਨੂੰ ਮਾफ़ ਕਰ ਦੇ ਐ ਰੱਬ, ਮੈਂ ਬਹੁਤ ਜ਼ੁਲਮ ਕੀਤੇ ਲੋਕਾਂ 'ਤੇ, ਗਰੀਬਾਂ 'ਤੇ ਰਹਿਮ ਨਹੀਂ ਕੀਤਾ, ਲੋਕਾਂ ਦੀਆਂ ਜ਼ਮੀਨਾਂ ਠੱਗੀਆਂ, ਮੈਨੂੰ ਮਾफ़ ਕਰ ਦੇ। ਤੇਰੇ ਹੁਕਮ ਨੂੰ ਨਹੀਂ ਮੰਨਿਆ। ਹੁਣ ਮੈਂ ਸਮਝ ਗਿਆ ਕਿ ਭਾਈ ਇਹ ਦੌਲਤ ਹੀ ਸਭ ਕੁਝ ਨਹੀਂ, ਇਹ ਜੋ ਵੀ ਹੈ ਇਹ ਮੇਰੀ ਮਿਹਨਤ ਨਾਲ ਨਹੀਂ, ਇਹ ਤੇਰੀ ਰਹਿਮਤ ਨਾਲ ਹੀ ਬਣਿਆ ਹੈ। ਤੇਰੀ ਰਜ਼ਾ ਤੇ ਤੇਰੀ ਰਹਿਮਤ ਹੀ ਅਸਲੀ ਦੌਲਤ ਹੈ। ਤਪੱਸਿਆ ਕਰਨੀ ਵੀ ਜ਼ਰੂਰੀ ਬਾਬਾ ਜੀ, ਮਿਹਨਤ ਕਰਨੀ ਵੀ ਜ਼ਰੂਰੀ ਹੈ, ਪਰ ਆਪਣੇ ਅੰਦਰ ਤਕੱਬਰ ਆ ਗਿਆ ਜੇ ਕਿ ਸਿਰਫ ਮਿਹਨਤ ਨਾਲ ਹੀ ਹੈ। ਤੇ ਇਹ ਗੱਲ ਯਾਦ ਰੱਖਣਾ, ਮਿਹਨਤ ਗਧਾ ਵੀ ਕਰਦਾ ਹੈ, ਸ਼ਾਮ ਤੱਕ ਘੋੜਾ ਨਹੀਂ ਬਣਦਾ। ਗਧੇ ਨਾਲੋਂ ਵੱਧ ਕੋਈ ਮਿਹਨਤ ਨਹੀਂ। ਗਧਾ ਸਮਾਨ ਢੋਂਦਾ ਪਰ ਸ਼ਾਮੀ ਘੋੜਾ ਨਹੀਂ ਬਣ ਜਾਂਦਾ। ਇਹ ਉਹਦੀ ਰਜ਼ਾ ਹੋਈ ਤਾਂ ਸ਼ਾਇਦ ਘੋੜਾ ਬਣ ਜਾਂਦਾ। ਜ਼ਰਾ ਗੌਰ ਕਰਨਾ ਇਸ ਗੱਲ 'ਤੇ। ਸਭ ਤੋਂ ਜ਼ਿਆਦਾ ਤਪੱਸਿਆ, ਸਭ ਤੋਂ ਜ਼ਿਆਦਾ ਮਿਹਨਤ ਦੀ ਗੱਲ ਕਰੀਏ ਤਾਂ ਮਜ਼ਦੂਰ ਕਰਦਾ ਹੈ। ਪਰ ਜ਼ਰਾ ਗੌਰ ਕਰਨਾ,
ਇਹ ਕਰਮ ਹੈ, ਇਹ ਉਹਦੀ ਰਹਿਮਤ ਹੈ। ਉਹਦੀ ਰਹਿਮਤ ਦਾ ਹਮੇਸ਼ਾ ਸ਼ੁਕਰੀਆ ਕਰਨਾ ਚਾਹੀਦਾ ਹੈ। ਆਪਣੇ ਉੱਤੇ ਕਦੇ ਮਾਣ ਨਹੀਂ ਕਰਨਾ ਚਾਹੀਦਾ। ਭਾਵੇਂ ਕਿੰਨਾ ਮਰਜ਼ੀ ਬੰਦਾ ਕਹੀ ਜਾਵੇ ਮੈਂ ਆਹ ਕੀਤਾ ਤੇ ਮੈਂ ਉਹ ਕੀਤਾ, ਤੇ ਫਿਰ ਅੰਤ ਨੇੜੇ ਹੁੰਦਾ। ਜਿਹੜਾ ਕਹਿੰਦਾ ਨਾ ਅਸੀਂ ਮਾਣ ਆਪਣੇ ਤੇ ਹੀ ਮਾਣ ਨਾ ਕਰੀਏ, ਤਾਂ ਫਿਰ ਨੇੜੇ ਹੀ ਹੈ, ਸਮਝ ਲਓ ਅੰਤ ਨੇੜੇ ਹੀ ਹੈ, ਲਾਗੇ ਹੀ ਤੁਰ ਪਿਆ। ਗੁਮਾਨ ਨਹੀਂ ਕਰਨਾ ਕਦੇ। ਮਾਣ ਬੰਦਾ ਕਰ ਸਕਦਾ ਹੈ ਕਿ ਹਾਂ ਮੈਂ ਕਰਮ ਕੀਤਾ, ਮੈਨੂੰ ਮੇਰੇ ਮਾਲਕ ਦੀ ਉਹਨੇ ਹੀ ਕਰਾਇਆ ਸਾਰਾ ਕੁਝ, ਇਹ ਰਜ਼ਾ ਹੁੰਦੀ। ਗੁਮਾਨ ਹੁੰਦਾ ਵੀ ਮੈਂ ਹੀ, ਮੇਰੇ ਕਰਕੇ ਹੀ ਹੋ ਰਿਹਾ ਜੋ ਹੋ ਰਿਹਾ, ਇਹ ਉਹਦੇ 'ਚ ਸੀਗਾ। ਅਥਰੂਆਂ ਨਾਲ ਉਹਦਾ ਚਿਹਰਾ ਭਿੱਜ ਗਿਆ। ਤੋਬਾ ਸੱਚੀ ਸੀ। ਰਾਤ ਉੱਥੇ ਹੀ ਸੜਕ 'ਤੇ ਗੁਜ਼ਰੀ। ਸਵੇਰ ਹੋਈ ਤਾਂ ਉਹ ਉਹਨਾਂ ਜਿਹੜੇ ਬਜ਼ੁਰਗ ਰਹਿੰਦੇ ਸਨ ਉਹਨਾਂ ਵੱਲ ਨੂੰ ਚੱਲ ਪਿਆ। ਉੱਥੇ ਬਜ਼ੁਰਗ ਨੇ ਉਸ ਨੂੰ ਦੇਖਿਆ ਤੇ ਪਹਿਚਾਨ ਲਿਆ। ਰਹਿਮਾਨ ਨੇ ਆਪਣੀ ਪੂਰੀ ਕਹਾਣੀ ਸੁਣਾ ਦਿੱਤੀ ਤੇ ਤੋਬਾ ਕੀਤੀ ਉਸ ਸੋਹਣੇ ਰੱਬ ਦੀ। ਉਹ ਬਜ਼ੁਰਗਾਂ ਨੇ ਆਖਿਆ ਕਿ ਰੱਬ ਭਾਈ ਜੇ ਸਜ਼ਾ ਦੇਣ ਵਾਲਾ ਹੈ ਤੇ ਰੱਬ ਰਹੀਮ ਵੀ ਹੈ, ਰੱਬ ਕਰੀਮ ਵੀ ਹੈ। ਯਾਨੀ ਰੱਬ ਜਿਹੜਾ ਬੜਾ ਮਿਹਰਬਾਨ ਵੀ ਹੈ, ਰੱਬ ਕਿਰਪਾ ਵੀ ਕਰਦਾ ਹੈ, ਰੱਬ ਮਿਹਰਾਂ ਵੀ ਕਰਦਾ ਹੈ, ਰੱਬ ਬਖਸ਼ਣ ਵਾਲਾ ਵੀ ਹੈ, ਰੱਬ ਮਾफ़ ਕਰਨ ਵਾਲਾ ਵੀ। ਪਰਮਾਤਮਾ ਜੋ ਸੱਚੇ ਦਿਲ ਨਾਲ ਮਾफ़ੀ ਮੰਗਦਾ ਹੈ ਉਸ ਨੂੰ ਮਾफ़ ਕਰ ਦਿੰਦਾ। ਰਹਿਮਾਨ ਨੇ ਉਸੇ ਰੱਬ ਦੇ ਘਰ ਰਹਿਣਾ ਸ਼ੁਰੂ ਕਰ ਦਿੱਤਾ। ਬਾਬਾ ਜੀ ਉਹ ਬਜ਼ੁਰਗਾਂ ਕੋਲ ਹੀ ਰਹਿਣਾ ਸ਼ੁਰੂ ਕਰ ਦਿੱਤਾ। ਉਹ ਉੱਥੇ ਸਫਾਈ ਕਰਦਾ, ਰੱਬ ਦਾ ਨਾਮ ਲੈਂਦਾ, ਲੋਕਾਂ ਦੀ ਖਿਦਮਤ ਕਰਦਾ, ਗਰੀਬਾਂ ਦੀ ਮਦਦ ਕਰਦਾ, ਜੋ ਕੁਝ ਖਾਣਾ ਮਿਲਦਾ ਦੂਜਿਆਂ ਵਿੱਚ ਵੀ ਵੰਡ ਦਿੰਦਾ। ਉਸ ਦਾ ਦਿਲ ਹੁਣ ਇੱਕਦਮ ਨਰਮ ਹੋ ਚੁੱਕਾ ਸੀ। ਉਹੀ ਫਕੀਰ ਉਹਨਾਂ ਦੇ ਦਰ 'ਤੇ ਉਹ ਬਦਲ ਚੁੱਕਾ ਸੀ। ਪਰ ਜ਼ਿੰਦਗੀ ਦੀ ਅਸਲ ਅਜ਼ਮਾਇਸ਼ ਅਜੇ ਬਾਕੀ ਸੀ। ਕੁਝ ਦਿਨ ਗੁਜ਼ਰ ਗਏ। ਰਹਿਮਾਨ ਜਿਹੜਾ ਹੈ ਉਹ ਉਸੇ ਰੱਬ ਘਰ ਦੇ ਵਿੱਚ ਖਿਦਮਤ ਕਰਦਾ ਰਿਹਾ ਉਹਨਾਂ ਫਕੀਰਾਂ ਦੇ ਦਰ 'ਤੇ। ਇੱਕ ਦਿਨ ਉਹੀ ਬੀਬੀ ਉੱਥੇ ਆਈ ਜਿਸ ਨੂੰ ਉਹਨੇ ਧੱਕੇ ਮਾਰ ਕੇ ਕੱਢ ਦਿੱਤਾ ਸੀ ਤੇ 3 ਬੱਚੇ ਸਨ। ਉਸਨੇ ਰਹਿਮਾਨ ਨੂੰ ਦੇਖਿਆ ਪਰ ਪਹਿਚਾਣ ਨਾ ਸਕੀ। ਰਹਿਮਾਨ ਨੇ ਉਸ ਨੂੰ ਉਸੇ ਵੇਲੇ ਪਹਿਚਾਣ ਲਿਆ। ਸ਼ਰਮ ਨਾਲ ਉਸ ਦਾ ਸਿਰ ਝੁਕਿਆ। ਦਿਲ ਵਿੱਚ ਦਰਦ ਉੱਠਿਆ। ਉਸਨੇ ਹਿੰਮਤ ਕੀਤੀ ਅਤੇ ਉਸ ਬੀਬੀ ਕੋਲ ਗਿਆ। ਰਹਿਮਾਨ ਨੇ ਕਿਹਾ ਕਿ ਮੈਂ ਉਹੀ ਜ਼ਾਲਮ ਤਾਜਰ ਹਾਂ ਜਿਸ ਨੇ ਤੁਹਾਨੂੰ ਬੇਇੱਜ਼ਤ ਕਰਕੇ ਕੱਢਿਆ ਸੀ। ਉਹ ਰੱਬ ਨੇ ਮੈਨੂੰ ਮੇਰੇ ਗੁਨਾਹਾਂ ਦੀ ਸਜ਼ਾ ਦੇ ਦਿੱਤੀ ਹੈ। ਹੁਣ ਮੈਂ ਵੀ ਤੁਹਾਡੇ ਵਾਂਗ ਗਰੀਬ ਤੇ ਮੁਹਤਾਜ ਹਾਂ ਭਾਈ, ਮੈਨੂੰ ਮਾਫ਼ ਕਰ ਦਿਓ। ਮੈਂ ਬਹੁਤ ਵੱਡਾ ਜ਼ੁਲਮ ਕੀਤਾ ਸੀ ਤੁਹਾਡੇ 'ਤੇ। ਉਹ ਜੋ ਬੀਬੀ ਸੀ ਉਹ ਹੈਰਾਨ ਹੋ ਕੇ ਉਸ ਨੂੰ ਦੇਖਦੀ ਰਹੀ। ਬੀਬੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਕਿਹਾ ਕਿ ਮੈਂ ਤਾਂ ਤੁਹਾਨੂੰ ਕਦੋਂ ਦੀ ਹੀ ਮਾਫ਼ ਕਰ ਚੁੱਕੀ ਹਾਂ। ਰੱਬ ਤੋਂ ਦੁਆ ਕੀਤੀ ਸੀ ਕਿ ਤੁਹਾਨੂੰ ਹਿਦਾਇਤ ਦੇਵੇ, ਤੁਹਾਡੀ ਤਬਾਹੀ ਨਾ ਕਰੇ, ਬਲਕਿ ਤੁਹਾਡੀ ਜਿਹੜੀ ਹੈ ਮਾफ़ੀ ਚਾਹੁੰਦੀ ਸੀ ਅਸੀਂ ਸੋਹਣੇ ਰੱਬ ਤੋਂ। ਸੋ ਰੱਬ ਨੇ ਮੇਰੀ ਦੁਆ ਕਬੂਲ ਫਰਮਾਈ ਹੈ। ਉਹ ਸੋਹਣੇ ਪਰਮਾਤਮਾ ਨੇ ਮੇਰੀ ਦੁਆ ਜਿਹੜੀ ਹੈ ਅਰਦਾਸ ਬੇਨਤੀ ਕਬੂਲ ਫਰਮਾ ਲਈ ਹੈ ਕਿ ਤੁਹਾਡਾ ਜਿਹੜਾ ਹੰਕਾਰ ਟੁੱਟੇ। ਪਰ ਤੁਹਾਡੀ ਤਬਾਹੀ ਲਈ ਤਾਂ ਨਹੀਂ ਮੈਂ ਕਿਹਾ ਸੀ ਕਿ ਤੁਸੀਂ ਉਹ ਤੋਂ ਮਾफ़ੀ ਮੰਗੋ, ਬਸ ਇਹੀ ਸੀ। ਰਹਿਮਾਨ ਦੇ ਅਥਰੂ ਵਹਿ ਨਿਕਲੇ। ਦਿਲ ਹਲਕਾ ਹੋ ਗਿਆ। ਉਹ ਬੀਬੀ ਜੀ ਕਹਿਣ ਲੱਗੇ, ਕਹਿੰਦੇ ਉਹ ਸੋਹਣੇ ਰੱਬ ਦਾ ਜਿਹੜੀ ਰਹਿਮਤ ਹੈ ਨਾ ਉਹ ਬੇਅੰਤ ਹੈ। ਜੋ ਉਹਦੇ ਕੋਲੋਂ ਮਾਫ਼ੀ ਮੰਗਦਾ ਹੈ ਨਾ ਰੱਬ ਉਸ ਨੂੰ ਨਵੀਂ ਜ਼ਿੰਦਗੀ ਦਿੰਦਾ ਹੈ। ਤੁਸੀਂ ਹੁਣ ਨੇਕ ਬਣ ਗਏ, ਰੱਬ ਤੁਹਾਨੂੰ ਬਰਕਤਾਂ ਦੇਵੇਗਾ। ਸਬਰ ਕਰੋ ਤੇ ਚੰਗੇ ਕਰਮ ਕਰਦੇ ਰਹੋ। ਰਹਿਮਾਨ ਨੇ ਸ਼ੁਕਰੀਆ ਅਦਾ ਕੀਤਾ ਤੇ ਦੁਆ ਵੀ ਜਿਹੜੀ ਹੈ ਉਹ ਦੁਆ ਦੀ ਦਰਖਾਸਤ ਕੀਤੀ ਕਿ ਮੇਰੇ ਲਈ ਦੁਆ ਕਰਨਾ ਜੀ ਮਹਾਰਾਜ। ਉਹ ਬੀਬੀ ਨੇ ਦੁਆਵਾਂ ਦਿੱਤੀਆਂ ਤੇ ਚਲੀ ਗਈ। ਅਗਲੇ ਦਿਨ ਰਹਿਮਾਨ ਬਾਜ਼ਾਰ ਗਿਆ। ਉੱਥੇ ਇੱਕ ਦੁਕਾਨਦਾਰ ਨੇ ਉਸ ਨੂੰ ਪਹਿਚਾਣ ਲਿਆ। ਦੁਕਾਨਦਾਰ ਨੇ ਕਿਹਾ ਕਿ ਤੁਹਾਡੇ ਨੌਕਰਾਂ ਨੇ ਮਹਿਲ 'ਤੇ ਕਬਜ਼ਾ ਕਰ ਲਿਆ, ਤੁਹਾਡੀ ਦੌਲਤ ਆਪਸ ਵਿੱਚ ਵੰਡ ਲਈ ਹੈ, ਤੁਹਾਡੇ ਨਾਮ ਦੀ ਕੋਈ ਚੀਜ਼ ਬਾਕੀ ਨਹੀਂ ਰਹੀ। ਰਹਿਮਾਨ ਨੇ ਸਕੂਨ ਨਾਲ ਕਿਹਾ ਕਿ ਜੋ ਭਾਈ ਉਹ ਸੋਹਣੇ ਰੱਬ ਦੀ ਮਰਜ਼ੀ ਹੈ, ਜੋ ਸੋਹਣੇ ਦਾਤੇ ਦੀ, ਸੋਹਣੇ ਖੁਦਾ ਦੀ, ਸੋਹਣੇ ਸਾਈਂ ਦੀ ਮਰਜ਼ੀ ਹੈ ਉਹੀ ਹੋਇਆ। ਦੁਕਾਨਦਾਰ ਹੈਰਾਨ ਹੋਇਆ ਕਿ ਰਹਿਮਾਨ ਤਾਂ ਬਿਲਕੁਲ ਬਾਬਾ ਜੀ ਪਰੇਸ਼ਾਨ ਹੀ ਨਹੀਂ ਸੀ। ਉਸਨੇ ਪੁੱਛਿਆ ਕਿ ਤੁਹਾਨੂੰ ਆਪਣੀ ਦੌਲਤ ਦਾ ਕੋਈ ਗਮ ਨਹੀਂ ਹੈ? ਹੁਣ ਜਿਹੜੇ ਲੋਕਾਂ ਨੇ ਤੁਸੀਂ ਜਿਹੜੇ ਹੈ ਨੱਪੇ ਸੀਗੇ, ਘਰ ਨੱਪੇ ਸੀ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਨੱਪੀਆਂ, ਹੁਣ ਉਸ ਦੌਲਤ ਦਾ ਕੋਈ ਗਮ ਨਹੀਂ? ਰਹਿਮਾਨ ਨੇ ਕਿਹਾ ਕਿ ਉਹ ਦੌਲਤ ਮੇਰੀ ਅਜ਼ਮਾਇਸ਼ ਸੀ ਭਾਈ। ਰੱਬ ਨੇ ਖੋਹ ਕੇ ਮੈਨੂੰ ਅਸਲ ਦੌਲਤ ਦਿੱਤੀ ਹੈ। ਕੀ ਮਿਲਿਆ? ਕਹਿੰਦੇ ਤੈਨੂੰ ਕਿਹੜੀ ਦੌਲਤ ਦੇ ਦੀ? ਕਹਿੰਦਾ ਮੈਨੂੰ ਸਕੂਨ ਮਿਲ ਗਿਆ, ਮੈਨੂੰ ਚੈਨ ਮਿਲ ਗਿਆ, ਮੈਨੂੰ ਮਾਫ਼ੀ ਮਿਲ ਗਈ ਉਹਦੇ ਘਰੋਂ। ਦਿਲ ਦੀ ਅਸਲ ਦੌਲਤ ਹੈ ਉਹ। ਦੁਕਾਨਦਾਰ ਉਸ ਦੀਆਂ ਗੱਲਾਂ ਤੋਂ ਮੁਤਾਸਰ ਜਿਹਾ ਹੋ ਗਿਆ। ਦੁਕਾਨਦਾਰ ਨੇ ਕਿਹਾ ਕਿ ਮੈਂ ਤੁਹਾਨੂੰ ਕੰਮ ਦੇ ਸਕਦਾ, ਮੇਰੀ ਦੁਕਾਨ ਵਿੱਚ ਤੁਸੀਂ ਮਦਦ ਕਰ ਦਿਓ। ਚਲੋ ਜੀ, ਉਹਨੂੰ ਇਹ ਤਨਖਾਹ ਮਿਲੇਗੀ, ਦੱਸਤਾ ਵੀ ਤੈਨੂੰ ਵਧੀਆ ਤਨਖਾਹ ਦੇਵਾਂਗੇ। ਰਹਿਮਾਨ ਨੇ ਸ਼ੁਕਰੀਆ ਕੀਤਾ ਤੇ ਬਾਬਾ ਜੀ ਉਹਨੇ ਕਿਹਾ ਵੀ ਸ਼ੁਕਰ ਹੈ ਤੇਰਾ, ਲਿਆ ਮੈਨੂੰ ਕੰਮ ਦੇ ਦਿਓ। ਉਸਨੇ ਇਮਾਨਦਾਰੀ ਨਾਲ ਕੰਮ ਕਰਨਾ ਸ਼ੁਰੂ ਕੀਤਾ। ਜੋ ਤਨਖਾਹ ਮਿਲਦੀ ਸੀ ਅੱਧੀ ਉਹ ਤਨਖਾਹ ਗਰੀਬਾਂ ਵਿੱਚ ਵੰਡ ਦਿੰਦਾ। ਲੋਕ ਉਸ ਦੀ ਤਬਦੀਲੀ ਦੇਖ ਕੇ ਹੈਰਾਨ ਸਨ। ਕੁਝ ਮਹੀਨੇ ਗੁਜ਼ਰ ਗਏ। ਰਹਿਮਾਨ ਦੀ ਨੇਕ ਨਾਮੀ ਮਸ਼ਹੂਰ ਹੋ ਗਈ ਬਾਬਾ ਜੀ। ਲੋਕ ਉਸ ਤੋਂ ਮਸ਼ਵਰਾ ਲੈਣ ਆਉਣ ਲੱਗੇ। ਉਸ ਦੀਆਂ ਗੱਲਾਂ ਵਿੱਚ ਸੋਹਣੇ ਰੱਬ ਦੀ ਹਿਕਮਤ, ਸੋਹਣੇ ਰੱਬ ਦੀ ਗੱਲ, ਉਹਦੀ ਹਿਕਮਤ ਤੇ ਤਜਰਬਾ ਸੀ। ਉਹ ਹਰ ਕਿਸੇ ਨੂੰ ਸਬਰ ਤੇ ਰੱਬ ਤੇ ਯਕੀਨ ਰੱਖਣ ਦੀ ਗੱਲ ਕਰਦਾ। ਕਹਿੰਦੇ ਕਿ ਰੱਬ ਦੀ ਲਾਠੀ ਬੇਆਵਾਜ਼ ਹੈ,
ਨੇਕੀਆਂ ਕਰੋ, ਰੱਬ ਜ਼ਰੂਰ ਬਦਲਾ ਦਿੰਦਾ ਹੈ। ਇੱਕ ਦਿਨ ਉਹੀ ਮੁਸਾਫਰ ਫਿਰ ਸ਼ਹਿਰ ਵਿੱਚ ਆਏ। ਉਹ ਫਕੀਰ ਲੋਕ ਜੋ ਸਨ, ਉਹਨਾਂ ਨੇ ਰਹਿਮਾਨ ਨੂੰ ਦੇਖਿਆ ਤੇ ਪਛਾਣ ਲਿਆ। ਉਹ ਮੁਸਾਫਰ, ਉਹ ਫਕੀਰ ਲੋਕਾਂ ਨੇ ਪੁੱਛਿਆ ਕਿ ਤੂੰ ਭਾਈ ਉਹੀ ਤਾਜਰ ਹੈ? ਰਹਿਮਾਨ ਨੇ ਕਿਹਾ ਜੀ ਹਾਂਜੀ ਮੈਂ ਉਹੀ ਤਾਜਰ ਹਾਂ, ਪਰ ਹੁਣ ਮੈਂ ਬਦਲ ਗਿਆ। ਰੱਬ ਨੇ ਮੈਨੂੰ ਸਜ਼ਾ ਦਿੱਤੀ ਹੈ ਤੇ ਰਸਤਾ ਵੀ ਦਿਖਾਇਆ। ਮੁਸਾਫਰ ਮੁਸਕਰਾਏ ਤੇ ਕੁਝ ਕਹਿਣ ਲੱਗੇ ਕਿ ਮੈਂ ਇੱਕ ਗੱਲ ਦੱਸਾਂ ਤੈਨੂੰ, ਮੈਂ ਕੋਈ ਆਮ ਮੁਸਾਫਰ ਨਹੀਂ ਸੀ। ਉਹ ਸੋਹਣੇ ਰੱਬ ਨੇ ਮੈਨੂੰ ਭੇਜਿਆ ਸੀ ਤੈਨੂੰ ਅਜ਼ਮਾਉਣ ਲਈ। ਤੁਹਾਡੀ ਤੋਬਾ ਸੱਚੀ ਸੀ, ਰੱਬ ਰਾਜ਼ੀ ਹੋਇਆ ਹੈ। ਹੁਣ ਤੁਹਾਡੇ ਲਈ ਖੁਸ਼ਖਬਰੀ ਹੈ, ਸਬਰ ਦਾ ਫਲ ਮਿਲੇਗਾ। ਰਹਿਮਾਨ ਹੈਰਾਨ ਰਹਿ ਗਿਆ, ਉਹਨੂੰ ਸਮਝ ਨਹੀਂ ਆਇਆ ਕਿ ਕੀ ਕਹੇ। ਮੁਸਾਫਰ ਇੰਨੀ ਗੱਲ ਕਹਿ ਕੇ, ਉਹ ਫਕੀਰ ਲੋਕ ਜੋ ਸਨ ਇੰਨੀ ਗੱਲ ਕਹਿ ਕੇ ਉੱਥੋਂ ਗਾਇਬ ਹੋ ਗਏ। ਬਾਬਾ ਦਿਖੇ ਹੀ ਨਹੀਂ ਉਹਨੂੰ। ਮੁਸਾਫਰ ਦੇ ਗਾਇਬ ਹੋਣ ਤੋਂ ਬਾਅਦ ਰਹਿਮਾਨ ਸੋਚਾਂ ਵਿੱਚ ਪੈ ਗਿਆ। ਉਹਨਾਂ ਫਕੀਰਾਂ ਦੇ ਗਾਇਬ ਹੋਣ ਤੋਂ ਬਾਅਦ ਉਸਨੇ ਕਿਸੇ ਨੂੰ ਇਹ ਵਾਕਿਆ ਨਹੀਂ ਦੱਸਿਆ। ਦਿਲ ਵਿੱਚ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਕੰਮ ਵਿੱਚ ਲੱਗ ਗਿਆ। ਅਗਲੇ ਦਿਨ ਦੁਕਾਨਦਾਰ ਨੇ ਉਸ ਨੂੰ ਇੱਕ ਅਹਿਮ ਕੰਮ ਸੌਂਪਿਆ। ਇੱਕ ਤਾਜਰ ਨੂੰ ਜਿਹੜਾ ਹੈ ਉਹ ਮਾਲ ਪਹੁੰਚਾਉਣਾ ਸੀਗਾ ਬਾਬਾ ਜੀ ਦੂਜੇ ਸ਼ਹਿਰ ਵਿੱਚ। ਰਹਿਮਾਨ ਨੇ ਜ਼ਿੰਮੇਵਾਰੀ ਕਬੂਲ ਕਰ ਲਈ। ਸਫ਼ਰ ਦੀ ਤਿਆਰੀ ਕਰਦੇ ਹੋਏ ਰਹਿਮਾਨ ਨੇ ਜਿਹੜਾ ਹੈ ਰੱਬ ਦਾ ਨਾਮ ਲਿਆ, ਤੁਰ ਪਿਆ। ਜੋ ਕੁਝ ਬਚਤ ਸੀ ਗਰੀਬਾਂ ਵਿੱਚ ਵੰਡ ਦਿੱਤੀ। ਬੀਬੀ ਜਿਹੜੀ ਸੀ ਉਸ ਨੂੰ ਵੀ ਕੁਝ ਰਕਮ ਦਿੱਤੀ, ਉਹ ਜਿਹੜੀ ਗਰੀਬ ਬੀਬੀ ਸੀ। ਤੇ ਜਿਹੜੇ ਲੋਕ ਸਨ ਉੱਥੇ ਬਜ਼ੁਰਗ ਰਹਿੰਦੇ ਸਨ, ਉਹਨਾਂ ਤੋਂ ਵੀ ਦੁਆ ਲਈ ਤੇ ਸਫ਼ਰ ਤੇ ਨਿਕਲ ਪਿਆ। ਰਸਤਾ ਉਹੀ ਸੀ ਜਿੱਥੇ ਪਹਿਲਾਂ ਉਸਦਾ ਕਾਫਲਾ ਤਬਾਹ ਹੋਇਆ ਸੀ, ਪਰ ਹੁਣ ਉਸਦਾ ਦਿਲ ਬਿਲਕੁਲ ਅਲੱਗ ਸੀ। ਬੀਆਬਾਨ ਵਿੱਚੋਂ ਲੰਘਦੇ ਸਮੇਂ ਉਸ ਨੂੰ ਇੱਕ ਜ਼ਖਮੀ ਆਦਮੀ ਮਿਲਿਆ। ਉਹ ਡਾਕੂਆਂ ਤੋਂ ਲੁੱਟਿਆ ਹੋਇਆ ਸੀ ਤੇ ਜ਼ਖਮਾਂ ਤੋਂ ਚੂਰ ਸੀ। ਰਹਿਮਾਨ ਨੇ ਫੌਰਨ ਬਾਬਾ ਜੀ ਰੁਕ ਕੇ ਉਸਦੀ ਮਦਦ ਕੀਤੀ। ਜ਼ਖਮਾਂ 'ਤੇ ਪੱਟੀ ਬੰਨੀ, ਪਾਣੀ ਪਿਲਾਇਆ ਤੇ ਛਾਂ ਵਿੱਚ ਲਿਟਾ ਦਿੱਤਾ। ਉਸ ਵਿਅਕਤੀ ਨੇ ਅੱਖਾਂ ਖੋਲ੍ਹੀਆਂ ਤੇ ਸ਼ੁਕਰੀਆ ਅਦਾ ਕੀਤਾ। ਰਹਿਮਾਨ ਨੇ ਕਿਹਾ ਕਿ ਇਹ ਮੇਰਾ ਫਰਜ਼ ਹੈ। ਰਹਿਮਾਨ ਨੇ ਕਿਹਾ ਇਹ ਮੇਰਾ ਫਰਜ਼ ਹੈ। ਜ਼ਖਮੀ ਨੇ ਆਪਣਾ ਨਾਮ ਦੱਸਿਆ, ਅਹਿਮਦ। ਉਹ ਇੱਕ ਵੱਡੇ ਸੁਦਾਗਰ ਦਾ ਪੁੱਤਰ ਸੀ। ਡਾਕੂਆਂ ਨੇ ਉਸ ਨੂੰ ਲੁੱਟ ਕੇ ਉੱਥੇ ਛੱਡ ਦਿੱਤਾ ਸੀ। ਰਹਿਮਾਨ ਨੇ ਉਸ ਨੂੰ ਆਪਣੇ ਨਾਲ ਲੈ ਕੇ ਆਇਆ। ਕਰੀਬ ਦੇ ਪਿੰਡ ਵਿੱਚ ਜਾ ਕੇ ਇਲਾਜ ਕਰਵਾਇਆ। ਆਪਣੇ ਕੋਲ ਜੋ ਕੁਝ ਸੀ ਅਹਿਮਦ ਤੇ ਖਰਚ ਦਿੱਤਾ ਕਿ ਲੈ ਭਾਈ ਇਹ ਤੂੰ ਰੱਖ, ਇਹ ਤੇਰੀ ਇਲਾਜ ਹੋ ਜਾਏ। ਕੁਛ ਦਿਨਾਂ ਬਾਅਦ ਕੀ ਹੋਇਆ, ਜਿਹੜਾ ਅਹਿਮਦ ਸੀ ਨਾ ਉਹ ਬੜਾ ਠੀਕ ਹੋ ਗਿਆ, ਸਵਸਥ ਹੋ ਗਿਆ। ਜ਼ਰਾ ਗੌਰ ਕਰਨਾ, ਉਸਨੇ ਰਹਿਮਾਨ ਨੂੰ ਕਿਹਾ ਕਿ ਤੁਸੀਂ ਮੇਰੀ ਜਾਨ ਬਚਾਈ। ਮੇਰੇ ਜਿਹੜੇ ਫਾਦਰ ਹੈ, ਮੇਰੇ ਜਿਹੜੇ ਪਿਤਾ ਜੀ ਉਹ ਬੜੇ ਅਮੀਰ ਨੇ, ਉਹ ਤੁਹਾਨੂੰ ਇਨਾਮ ਦੇਣਗੇ। ਰਹਿਮਾਨ ਨੇ ਕਿਹਾ ਕਿ ਮੈਨੂੰ ਇਨਾਮ ਨਹੀਂ ਚਾਹੀਦਾ ਭਾਈ, ਮੈਂ ਤਾਂ ਸੋਹਣੇ ਰੱਬ ਦੀ ਰਜ਼ਾ ਲਈ ਕੀਤਾ ਹੈ ਕਿ ਉਹ ਸੋਹਣਾ ਮੇਰੇ ਤੋਂ ਰਾਜ਼ੀ ਰਵੇ। ਮੈਂ ਤਾਂ ਇਹ ਕਿਹਾ ਵੀ ਉਹ ਮੇਰੇ ਤੋਂ ਰਾਜ਼ੀ ਰਵੇ, ਤੇਰੀ ਮਦਦ ਮੈਂ ਤਾਂ ਕੀਤੀ ਹੈ। ਅਹਿਮਦ ਉਸ ਦੀ ਗੱਲ ਤੋਂ ਜਿਹੜਾ ਹੈ ਉਹਦਾ ਮੁਤਾਸਿਰ ਹੋ ਗਿਆ। ਦੋਵੇਂ ਇਕੱਠੇ ਸਫ਼ਰ ਕਰਦੇ ਹੋਏ ਸ਼ਹਿਰ ਪਹੁੰਚੇ। ਰਹਿਮਾਨ ਨੇ ਆਪਣਾ ਮਾਲ ਤਾਜਰ ਨੂੰ ਪਹੁੰਚਾ ਦਿੱਤਾ। ਅਹਿਮਦ ਨੇ ਉਸ ਨੂੰ ਆਪਣੇ ਘਰ ਚੱਲਣ ਦੀ ਦਾਵਤ ਦਿੱਤੀ। ਰਹਿਮਾਨ ਨੇ ਇਨਕਾਰ ਕੀਤਾ, ਪਰ ਅਹਿਮਦ ਨੇ ਜ਼ਿੱਦ ਕੀਤੀ। ਆਖਰਕਾਰ ਉਹ ਮੰਨ ਗਿਆ ਤੇ ਅਹਿਮਦ ਦੇ ਨਾਲ ਚੱਲ ਪਿਆ ਬਾਬਾ ਜੀ। ਰਸਤੇ ਵਿੱਚ ਅਹਿਮਦ ਆਪਣੇ ਪਿਤਾ ਜੀ ਦੀਆਂ ਤਾਰੀਫਾਂ ਕਰਦਾ ਰਿਹਾ। ਅਹਿਮਦ ਦੇ ਘਰ ਪਹੁੰਚੇ ਤਾਂ ਇੱਕ ਬੜਾ ਹੀ ਸ਼ਾਨਦਾਰ ਮਹਿਲ ਸੀ। ਨੌਕਰਾਂ ਨੇ ਦਰਵਾਜ਼ਾ ਖੋਲ੍ਹਿਆ ਤੇ ਦੋਵੇਂ ਅੰਦਰ ਗਏ। ਅਹਿਮਦ ਦੇ ਪਿਤਾ ਜੀ ਬਾਹਰ ਆਏ ਤੇ ਪੁੱਤਰ ਨੂੰ ਦੇਖ ਕੇ ਖੁਸ਼ੀ ਨਾਲ ਗਲੇ ਲੱਗੇ। ਉਹ ਬੜਾ ਹੀ ਪਰੇਸ਼ਾਨ ਸਨ। ਅਹਿਮਦ ਨੇ ਦੱਸਿਆ ਕਿ ਇਸ ਵਿਅਕਤੀ ਨੇ ਮੇਰੀ ਜਾਨ ਬਚਾਈ ਹੈ। ਇਸ ਵਿਅਕਤੀ ਨੇ ਮੇਰੀ ਜਿਹੜੀ ਹੈ ਉਹ ਜਾਨ ਬਚਾਈ ਹੈ। ਸੋ ਇਹ ਜਦੋਂ ਗੱਲ ਆਖੀ ਨਾ ਤੇ ਅਹਿਮਦ ਦੇ ਜਿਹੜੇ ਪਿਤਾ ਜੀ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਪੁੱਤਰ ਦੇ ਜਿਹੜਾ ਹੈ ਜਾਨ ਬਚਾਈ ਹੈ, ਤੁਸੀਂ ਮਹਿਮਾਨ ਹੋ ਸਾਡੇ, ਤੇ ਤੁਸੀਂ ਜੋ ਮੰਗੋ ਮੈਂ ਤੁਹਾਨੂੰ ਦਿਆਂਗਾ। ਮੈਂ ਤੁਹਾਡਾ ਮੁਹਤਾਜ ਹੋ ਗਿਆ ਕਿਉਂਕਿ ਮੇਰੇ ਪੁੱਤ ਬਚਾ ਲਿਆ ਤੁਸੀਂ। ਸੋਨਾ ਚਾਂਦੀ ਜਾਇਦਾਦ ਸਭ ਕੁਝ ਦਿਆਂਗਾ। ਰਹਿਮਾਨ ਨੇ ਬੜੇ ਅਦਬ ਨਾਲ ਕਿਹਾ ਜੀ ਮੈਂ ਕੁਛ ਨਹੀਂ ਚਾਹੁੰਦਾ, ਹੁਣ ਮੈਂ ਜੋ ਕੀਤਾ ਆਪਣੇ ਸੋਹਣੇ ਰੱਬ ਦੀ ਖੁਸ਼ੀ ਵਾਸਤੇ ਕੀਤਾ ਹੈ। ਬਦਲਾ ਜਿਹੜਾ ਹੈ ਉਹ ਸੋਹਣਾ ਰੱਬ ਦੇਵੇਗਾ। ਅਹਿਮਦ ਦੇ ਪਿਤਾ ਜੀ ਨੇ ਜ਼ੋਰ ਦਿੱਤਾ, ਪਰ ਜਿਹੜਾ ਰਹਿਮਾਨ ਸੀ ਉਹ ਨਾ ਮੰਨਿਆ। ਆਖਰਕਾਰ ਉਹਨਾਂ ਨੇ ਉਸ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਵਾਪਸੀ ਤੇ ਰਹਿਮਾਨ ਰਸਤੇ ਵਿੱਚ ਸੋਚ ਰਿਹਾ ਸੀ ਕਿ ਮੇਰੇ ਅੰਦਰ ਕਿੰਨਾ ਬਦਲਾਵ ਆ ਗਿਆ ਹੈ। ਪਹਿਲਾਂ ਮੈਂ ਦੌਲਤ ਦਾ ਭੁੱਖਾ ਸੀ, ਅੱਜ ਇਨਾਮ ਠੁਕਰਾ ਦਿੱਤਾ। ਕਿਉਂਕਿ ਦਿਲ ਵਿੱਚ ਕੀ ਹੈ, ਆਖਰ ਮੇਰੇ ਦਿਲ ਵਿੱਚ ਹੋਇਆ ਕੀ ਹੈ। ਜਦੋਂ ਉਹਨੇ ਅੱਖਾਂ ਬੰਦ ਕੀਤੀਆਂ ਤਾਂ ਬਾਬਾ ਜੀ ਉਹਨੂੰ ਇੱਕ ਪ੍ਰਕਾਸ਼ ਦਿਖਿਆ ਆਪਣੇ ਦਿਲ ਦੇ ਵਿੱਚ। ਉਹ ਕਹਿੰਦਾ ਇਹ ਪ੍ਰਕਾਸ਼ ਮੇਰੇ ਸੋਹਣੇ ਰੱਬ ਦਾ। ਜ਼ਰਾ ਗੌਰ ਕਰਨ, ਉਸ ਨੂੰ ਸਕੂਨ ਮਿਲਿਆ ਕਿ ਹੁਣ ਉਹ ਸਹੀ ਰਸਤੇ ਤੇ ਹੈ। ਰੱਬ ਦੀ ਲਾਠੀ ਬੇਆਵਾਜ਼ ਹੈ ਬਾਬਾ ਜੀ। ਨੇਕੀ ਦਾ ਬਦਲਾ ਪਰ ਜ਼ਰੂਰ ਮਿਲਦਾ ਹੈ, ਇਹ ਗੱਲ ਯਾਦ ਰੱਖਣਾ। ਜੇ ਬੰਦੇ ਨੇ ਕਰਮ ਮਾੜਾ ਕੀਤਾ ਹੈ ਤਾਂ ਉਹਨੂੰ ਉਹਦਾ ਬਦਲਾ ਵੀ ਮਿਲੇਗਾ, ਜੇ ਉਹਨੇ ਨੇਕੀ ਕੀਤੀ ਉਹਨੂੰ ਉਹਦਾ ਬਦਲਾ ਵੀ ਮਿਲੇਗਾ। ਉਹ ਸ਼ੁਕਰ ਕਰਦਾ ਹੋਇਆ ਆਪਣੇ ਸ਼ਹਿਰ ਵਾਪਸ ਆ ਗਿਆ। ਸ਼ਹਿਰ ਵਿੱਚ ਵਾਪਸੀ ਤੇ ਲੋਕਾਂ ਨੇ ਉਸ ਨੂੰ ਖੁਸ਼ਾਮਦੀਦ ਕਿਹਾ। ਦੁਕਾਨਦਾਰ ਨੇ ਉਸ ਦੀ ਇਮਾਨਦਾਰੀ ਦੀ ਤਾਰੀਫ ਕੀਤੀ। ਰਹਿਮਾਨ ਨੇ ਜਿਹੜਾ ਹੈ ਉੱਥੇ ਜਿੱਥੇ ਰੱਬ ਲੋਕ ਦਾ ਘਰ ਸੀ
ਉੱਥੇ ਜਾ ਕੇ ਸ਼ੁਕਰਾਨੇ ਦੀਆਂ ਜਿਹੜਾ ਹੈ ਸ਼ੁਕਰਾਨਾ ਕੀਤਾ ਸੋਹਣੇ ਰੱਬ ਦਾ ਉੱਥੇ ਜਾ ਕੇ। ਚਲੋ ਜੀ, ਸ਼ੁਕਰਾਨੇ ਦੀਆਂ ਨਫਲਾਂ ਅਦਾ ਕੀਤੀਆਂ। ਉਸਨੇ ਦੁਆ ਕੀਤੀ ਕਿ ਰੱਬਾ ਉਸ ਨੂੰ ਨੇਕੀ ਤੇ ਕਾਇਮ ਰੱਖੀ, ਮੈਨੂੰ ਕਦੇ ਵੀ ਮੇਰੇ ਦਿਲ ਦੇ ਵਿੱਚ ਜਿਹੜਾ ਹੈ ਉਹ ਹੁਣ ਦੁਬਾਰਾ ਉਹ ਤਕੱਬਰ ਨਾ ਆਵੇ, ਦੁਬਾਰਾ ਇਹੋ ਜਿਹਾ ਕੋਈ ਰੰਗ ਨਾ ਆਵੇ ਕਿ ਮੈਂ ਤੇਰੇ ਤੋਂ ਦੂਰ ਹੋ ਜਾਵਾਂ। ਜ਼ਿੰਦਗੀ ਸਾਦੀ ਸੀ ਪਰ ਦਿਲ ਨੂੰ ਸਕੂਨ ਸੀ। ਪਰ ਰੱਬ ਦੀ ਤਕਦੀਰ ਵਿੱਚ ਕੁਝ ਹੋਰ ਲਿਖਿਆ ਸੀ ਬਾਬਾ ਜੀ, ਉਹ ਸੋਹਣੇ ਨੇ ਕੁਝ ਹੋਰ ਲਿਖ ਦਿੱਤਾ ਸੀ। ਕੁਝ ਹਫ਼ਤੇ ਗੁਜ਼ਰ ਗਏ, ਰਹਿਮਾਨ ਆਪਣੀ ਸਾਦੀ ਜ਼ਿੰਦਗੀ ਵਿੱਚ ਖੁਸ਼ ਸੀ। ਇੱਕ ਦਿਨ ਸ਼ਹਿਰ ਵਿੱਚ ਸ਼ਾਹੀ ਮੁਹਾਫਿਜ਼ ਆਏ। ਉਹਨਾਂ ਨੇ ਐਲਾਨ ਕੀਤਾ ਕਿ ਬਾਦਸ਼ਾਹ ਸਲਾਮਤ ਸ਼ਹਿਰ ਵਿੱਚ ਆ ਰਹੇ ਨੇ। ਸਭ ਲੋਕ ਹੈਰਾਨ ਹੋਏ ਕਿ ਬਾਦਸ਼ਾਹ ਕਿਉਂ ਆ ਰਿਹਾ ਭਾਈ। ਬਾਜ਼ਾਰ ਵਿੱਚ ਹਰ ਤਰਫ ਭਗਦੜ ਮਚ ਗਈ, ਲੋਕ ਸਵਾਗਤ ਦੀ ਤਿਆਰੀ ਕਰਨ ਲੱਗੇ, ਮਾਹੌਲ ਵਿੱਚ ਜੋਸ਼ ਸੀ। ਬਾਦਸ਼ਾਹ ਦਾ ਕਾਫਲਾ ਸ਼ਾਨ ਨਾਲ ਸ਼ਹਿਰ ਵਿੱਚ ਦਾਖਲ ਹੋਇਆ। ਹਾਥੀ, ਘੋੜੇ ਤੇ ਸੈਨਿਕਾਂ ਦਾ ਲਸ਼ਕਰ ਸੀ। ਬਾਦਸ਼ਾਹ ਨੇ ਸਭ ਤੋਂ ਪਹਿਲਾਂ ਜਿਹੜਾ ਹੈ ਉਸ ਰੱਬ ਘਰ ਵਿੱਚ ਆਉਣ ਦਾ ਹੁਕਮ ਦਿੱਤਾ। ਉੱਥੇ ਜੋ ਸਨ ਬਜ਼ੁਰਗ ਜਿਹੜੇ ਸਨ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਸਲਾਮ ਕੀਤਾ। ਫਿਰ ਪੁੱਛਿਆ ਕਿ ਰਹਿਮਾਨ ਨਾਮ ਦਾ ਵਿਅਕਤੀ ਕਿੱਥੇ ਹੈ। ਸਭ ਹੈਰਾਨ ਹੋ ਗਏ ਕਿ ਬਾਦਸ਼ਾਹ ਉਸ ਨੂੰ ਕਿਉਂ ਲੱਭ ਰਿਹਾ। ਬਾਬਾ ਜੀ ਜ਼ਰਾ ਗੌਰ ਕਰਨਾ। ਰਹਿਮਾਨ ਨੂੰ ਬੁਲਾਇਆ ਗਿਆ, ਉਹ ਡਰਦੇ ਹੋਏ ਆਇਆ। ਰਹਿਮਾਨ ਜਿਹੜਾ ਸੀ ਉਹ ਡਰਦੇ ਹੋਏ ਆਇਆ। ਬਾਦਸ਼ਾਹ ਨੇ ਉਸ ਨੂੰ ਦੇਖਿਆ ਤੇ ਮੁਸਕਰਾਏ। ਸਾਥ ਵਿੱਚ ਅਹਿਮਦ ਤੇ ਉਸਦੇ ਪਿਤਾ ਵੀ ਸਨ। ਰਹਿਮਾਨ ਸਮਝ ਨਹੀਂ ਪਾਇਆ ਕਿ ਆਖਰ ਮਾਮਲਾ ਕੀ ਹੈ। ਬਾਦਸ਼ਾਹ ਨੇ ਕਿਹਾ ਕਿ ਇਹ ਅਹਿਮਦ ਜਿਹੜਾ ਹੈ ਮੇਰਾ ਭਾਣਜਾ ਹੈ ਭਾਈ, ਤੁਸੀਂ ਉਸ ਦੀ ਜਾਨ ਬਚਾਈ ਹੈ, ਮੈਂ ਤੁਹਾਡਾ ਅਹਿਸਾਨ ਮੰਨਦਾ। ਰਹਿਮਾਨ ਨੇ ਅਰਜ਼ ਕੀਤੀ ਕਿ ਮੈਂ ਕੋਈ ਅਹਿਸਾਨ ਨਹੀਂ ਕੀਤਾ ਮਹਾਰਾਜ, ਇਹ ਤਾਂ ਇਨਸਾਨੀਅਤ ਹੈ, ਇਹੀ ਤਾਂ ਸੋਹਣੇ ਰੱਬ ਦਾ ਹੁਕਮ ਹੈ। ਬਾਦਸ਼ਾਹ ਨੇ ਕਿਹਾ ਕਿ ਅੱਜ ਕੱਲ੍ਹ ਇੱਦਾਂ ਦੇ ਲੋਕ ਘੱਟ ਰਹਿ ਗਏ ਨੇ। ਅਹਿਮਦ ਨੇ ਤੁਹਾਡੀ ਪੂਰੀ ਕਹਾਣੀ ਮੈਨੂੰ ਸੁਣਾਈ ਹੈ। ਤੁਹਾਡੀ ਜਿਹੜੀ ਹੈ ਮਾਫੀ ਤੇ ਤੁਹਾਡੀ ਤਬਦੀਲੀ ਬਹੁਤ ਵੱਡੀ ਚੀਜ਼ ਹੈ। ਲੋਕ ਸਿਰ ਹਿਲਾਉਣ ਲੱਗੇ, ਸਭ ਮੁਤਾਸਰ ਹੋਏ। ਬਾਦਸ਼ਾਹ ਨੇ ਕਿਹਾ ਕਿ ਮੈਨੂੰ ਇੱਕ ਇਮਾਨਦਾਰ ਗਵਰਨਰ ਚਾਹੀਦਾ ਹੈ। ਜੇ ਤੂੰ ਭਾਈ ਸਾਡੇ ਕੋਲ ਨਹੀਂ ਨਾਮ ਲੈਣਾ ਤਾਂ ਸਾਡਾ ਕੰਮ ਕਰ, ਸਾਡਾ ਗਵਰਨਰ ਬਣ। ਇਹ ਸ਼ਹਿਰ ਦਾ ਜਿਹੜਾ ਹੈ ਵਾਲੀ ਬੇਈਮਾਨ ਨਿਕਲਿਆ ਹੈ, ਮੈਂ ਤੁਹਾਨੂੰ ਇਹ ਜ਼ਿੰਮੇਵਾਰੀ ਦੇਣਾ ਚਾਹੁੰਦਾ ਹਾਂ। ਰਹਿਮਾਨ ਨੇ ਘਬਰਾ ਕੇ ਕਿਹਾ ਕਿ ਮੈਂ ਇਸ ਕਾਬਲ ਨਹੀਂ। ਬਾਦਸ਼ਾਹ ਨੇ ਕਿਹਾ ਕਿ ਜੋ ਆਪਣੀ ਕਮਜ਼ੋਰੀ ਜਾਣਦਾ ਹੈ ਉਹੀ ਤਾਂ ਕਾਬਲ ਹੁੰਦਾ ਹੈ। ਤੁਹਾਡਾ ਉਹ ਸੋਹਣੇ ਰੱਬ ਤੇ ਯਕੀਨ ਤੇ ਤਜਰਬਾ ਜਿਹੜਾ ਕਾਫੀ ਹੈ, ਕਬੂਲ ਕਰੋ। ਰਹਿਮਾਨ ਨੇ ਜਿਹੜਾ ਹੈ ਉਹਨਾਂ ਬਜ਼ੁਰਗਾਂ ਵੱਲ ਦੇਖਿਆ ਜੋ ਉੱਥੇ ਰਹਿੰਦੇ ਸਨ। ਉਹ ਬਜ਼ੁਰਗਾਂ ਨੇ ਵੀ ਕਿਹਾ ਕਿ ਰੱਬ ਦਾ ਇਨਾਮ ਹੈ ਭਾਈ, ਇਹ ਰੱਬ ਦੇ ਰਿਹਾ ਹੈ, ਨੇਕੀ ਦਾ ਬਦਲਾ ਸੋਹਣਾ ਰੱਬ ਜ਼ਰੂਰ ਦਿੰਦਾ ਹੈ, ਕਬੂਲ ਕਰੋ ਤੇ ਜਿਹੜਾ ਹੈ ਇਨਸਾਫ ਨਾਲ ਹਕੂਮਤ ਕਰੋ। ਰਹਿਮਾਨ ਨੇ ਸਿਰ ਝੁਕਾਇਆ ਤੇ ਕਬੂਲ ਕਰ ਲਿਆ। ਲੋਕਾਂ ਨੇ ਖੁਸ਼ੀ ਨਾਲ ਨਾਅਰੇ ਲਗਾਏ, ਸ਼ਹਿਰ ਵਿੱਚ ਜਸ਼ਨ ਹੋਇਆ। ਰੱਬ ਦੀ ਕੁਦਰਤ ਦਾ ਇਹ ਕਰਿਸ਼ਮਾ ਸਭ ਨੇ ਦੇਖਿਆ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਪੁਰਾਣੇ ਵਾਲੀ ਨੂੰ ਫੜੋ। ਉਹ ਜਿਹੜਾ ਉਸੇ ਮਹਿਲ ਦੇ ਵਿੱਚ ਰਹਿੰਦਾ, ਜਦੋਂ ਵਾਲੀ ਨੂੰ ਲਿਆਂਦਾ ਗਿਆ ਤਾਂ ਲੋਕ ਚੌਂਕ ਗਏ। ਰਹਿਮਾਨ ਦਾ ਸਾਬਕਾ ਜਿਹੜਾ ਨੌਕਰ ਸੀ ਨਾ, ਜਿਸ ਨੇ ਦੌਲਤ ਲੁੱਟੀ ਸੀ, ਉਸਨੇ ਰਿਸ਼ਵਤ ਨਾਲ ਜਿਹੜਾ ਹੈ ਵਾਲੀ ਦਾ ਅਹੁਦਾ ਖਰੀਦਿਆ ਸੀ। ਬਾਦਸ਼ਾਹ ਨੇ ਉਸਦੀ ਬੇਈਮਾਨੀ ਦੀ ਜਿਹੜੀ ਹੈ ਉਸ ਨੂੰ ਸਜ਼ਾ ਦਿੱਤੀ ਤੇ ਹੁਕਮ ਦਿੱਤਾ ਕਿ ਉਸ ਨੂੰ ਕੈਦ ਵਿੱਚ ਪਾਓ ਤੇ ਮਾਲ ਜ਼ਬਤ ਕਰ ਲਓ। ਰਹਿਮਾਨ ਨੇ ਦੇਖਿਆ ਕਿ ਰੱਬ ਦੀ ਲਾਠੀ ਜਿਹੜੀ ਹੈ, ਰੱਬ ਦੀ ਸੋਟੀ ਜਿਹੜੀ ਹੈ ਨਾ ਬਾਬਾ ਜੀ, ਵਾਕਈ ਉਹ ਬੇਆਵਾਜ਼ ਹੁੰਦੀ। ਜਿਸ ਨੇ ਧੋਖਾ ਦਿੱਤਾ ਉਹ ਪਕੜ ਵਿੱਚ ਆਇਆ, ਜਿਸ ਨੇ ਜ਼ੁਲਮ ਕੀਤਾ ਉਸ ਨੂੰ ਸਜ਼ਾ ਮਿਲੀ। ਖੁਦ ਰਹਿਮਾਨ ਜੋ ਤਬਾਹ ਹੋ ਗਿਆ ਸੀ, ਹੁਣ ਦੁਬਾਰਾ ਉਸ ਨੂੰ ਇੱਜ਼ਤ ਮਿਲੀ। ਰੱਬ ਨੇ ਜਿਹੜਾ ਹੈ ਉਸ ਦੀ ਮਾਫੀ ਕਬੂਲ ਕੀਤੀ, ਉਸ ਨੂੰ ਨੇਕੀ ਦਾ ਬਦਲਾ ਦਿੱਤਾ। ਬਾਬਾ ਜੀ, ਜਦੋਂ ਇਨਸਾਨ ਉਹਨੇ ਕਹਿੰਦਾ ਨਾ ਕਿ ਮੈਨੂੰ ਮਾफ़ ਕਰ ਦੇ, ਮੇਰੇ ਕੋਲ ਗਲਤੀ ਹੋ ਗਈ, ਜਦੋਂ ਗੁਨਾਹਗਾਰ ਇਨਸਾਨ ਕਵੇ ਕਿ ਠੀਕ ਹੈ ਮੈਂ ਮਿਹਨਤ ਕੀਤੀ ਪਰ ਫਲ ਦੇਣਾ ਤੇਰਾ ਹੀ ਕਰਮ ਹੈ, ਤੂੰ ਹੀ ਫਲ ਦਿੱਤਾ ਹੈ, ਮੈਂ ਨਹੀਂ ਕੁਝ ਕਰ ਸਕਦਾ, ਤਾਂ ਪਲਾਂ ਵਿੱਚ ਖੇਡਾਂ ਬਦਲ ਦਿੰਦੇ ਨੇ ਬਾਬਾ ਜੀ। ਔਰ ਉਹ ਫਕੀਰ, ਉਹ ਜਦੋਂ ਵੀ ਆਉਂਦਾ ਹੈ ਨਾ, ਇਹ ਗੱਲ ਯਾਦ ਰੱਖਣਾ, ਉਹ ਜਦੋਂ ਵੀ ਆਉਂਦਾ ਹੈ ਉਹ ਫਕੀਰ ਦੇ ਰੂਪ ਵਿੱਚ ਹੀ ਆਉਂਦਾ ਹੈ, ਸਾਧੂ ਸੰਤ ਮਹਾਤਮਾ ਦੇ ਰੂਪ ਵਿੱਚ ਆਉਂਦਾ ਹੈ। ਇਸ ਕਰਕੇ रहमन इस संसार में सबसे मिलिए धाए, ना जाने किस भेष में तो नारायण मिल जाए बाबा जी। सो हुण रहमान ने जिहड़ा है उन्होंने सारे जो है जिन्हां लोकां दीयां ज़मीनां ठगियां गईयां सी वो वापस दित्तियां और बड़े आराम नाल फिर जिहड़ा है उस दा कारस्थानी जो भी उहदा कारज सी उहनूं मिलिया, रब ने माफ़ भी कीता, उन्होंने उहदी नेकी दा जिहड़ा है फल भी मिलिया बाबा जी। सो ज़रा गौर करना, एक कहानी दसदी है उहदी जिहड़ी लाठी है ना, ਉਹਦੇ 'ਚ ਵੀ ਆਵਾਜ਼ ਨਹੀਂ ਹੈ, ਔਰ ਜਦੋਂ ਉਹਨੇ ਝੋਲੀ ਭਰਨੀ ਹੈ ਨਾ ਉਦੋਂ ਵੀ ਦਿਖਣਾ ਨਹੀਂ ਹੈ, ਝੋਲੀ ਭਰ ਦਿੰਦਾ ਉਹ ਬਾਬਾ ਜੀ। ਇਹ ਨਜ਼ਾਰਾ ਉਹਦੇ ਘਰ ਦਾ ਹੀ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ ਪੀਰਾਂ ਰਹਿਬਰਾਂ ਫਕੀਰਾਂ ਸੰਤ ਮਹਾਤਮਾ ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ,
ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਚ ਰਹੋ।